जस्टिस देख रहे तुसी, मैं केपी सिंह टू द पॉइंट वी तुहाडा सब दा स्वागत करदा। पंजाब तो लैके हरियाणा तक, हरियाणा तो लैके दिल्ली तक, दिल्ली तो लैके यूपी तक, सब किते इल्जाम तराशी हो रही है। किसानों के बहाने कोई ना कोई नींह रखने की तैयारी की जा रही है। सियासत आपदे पद्धर ते इस किसान अंदोलन नूं वरतना चाह रही है, जे सीधे शब्दों में कहा जाए तो। नवजोत सिंह सिद्धू ने बहुत वड्डे सवाल चुके है बादल परिवार से। साडा सवाल है कि बादल परिवार से सवाल चक के खेती कानूनों के संकट का जिहड़ा हल है, अंदोलन का हल हो जाएगा। ओम प्रकाश धनखड़ ने कैप्टन अमरिंदर सिंह से सवाल चुके है। कैप्टन अमरिंदर सिंह ने जो किसानों बारे बयान दिता सीगा। इस तों इलावा केंद्र सरकार वल्लों लगातार सवाल चुके जा रहे, किसान अंदोलन लगातार लंबा हुंदा जा रहा। तो नवजोत सिंह सिद्धू ने बादल परिवार से सवाल चुकते हुए नाल ही कहा कि खेती कानूनों का ब्लू प्रिंट है जिहड़ा, खेती कानूनों की सीध है केंद्र सरकार नूं बादल परिवार ने दिती है, तो उस तों बाद ये उन्हां तों वक्ख हो गए। 2013 का वो जिक्र करते पे है, तो हुण तकर उन्हां दी सरकार ने की कर लिया, सवाल नवजोत सिंह सिद्धू तो भी होने चाहिए है। वो कहिंदे आ कि बादल परिवार जिम्मेवार है खेती कानूनों के लिए। मोदी सरकार ने खेती कानूनों का मुद्दा बादल परिवार तो लिया तो खेती कानून बन गए। साडा सवाल है खेती कानून के लिए तो खेती संकट लिए जिम्मेवार कौन? ये बादलों तो सीध लैके सेंटर की सरकार ने बनाए, जुड़वा भाई ने फोटो स्टैट कॉपी यही लैके गए, इन्होंने पास किसानी मारन पहला बयान सुन लिए। इल्जाम तराशियां हो की रही, तो साडा सवाल यही है इल्जाम तराशियां के नाल की खेती कानूनों का मुद्दा हल हो जाएगा? ये हरियाणा के खिलाफ बहुत बड़ा संदेश षड्यंत्र है कैप्टन अमरिंदर का। क्या संपूर्ण कांग्रेस इसमें हिस्सेदार है? संपूर्ण कांग्रेस जो है पंजाब का जिस तरह से बीमारू स्टेट बनी है, हरियाणा की इकोनॉमी को इस प्रकार से बर्बाद करना चाहती है? ये बहुत ही, मैं कहूंगा कि हरियाणा के प्रति ये बड़ा षड्यंत्र है। हमको किसान आंदोलन हो, किसानों के मुद्दे उठे, हम सदा उसमें स्वागतशील रहे हैं। कोई राजनीति करे कोई आपत्ति नहीं, राजनीति सब दल करते हैं। तो मैं डंके की चोट के उत्ते, इट इज विद कन्विक्शन दैट आई से, इट इज विद क्लैरिटी दैट आई से कि केंद्र के तीन काले कानून, इनकी नींव बादलों ने रखी, इनके ब्लूप्रिंट से सेध लेके, दिशा निर्देश लेके सेंटर की मोदी सरकार ने ये तीनों काले कानून बनाए, नीति निर्माता। देखो एक गल है कि नवजोत सिंह सिद्धू नूं मैं तां बेनती करूं पंजाबियों नूं ते खास करके प्रेस वाले वीरां नूं, इहनूं बहुता सीरियस ना लिया करो। 2013 दे विच जिहड़ा कानून साडे वेले कॉन्ट्रैक्ट फार्मिंग दा बनिया सीगा, पहली गल तां नवजोत सिंह सिद्धू साहब दी धर्मपत्नी साहिबा छोटे मंत्री सी उदों सरकार दे विच, जे कोई ऑब्जेक्शन सी फिर उदों क्यों नहीं उठाया? एक गल। दूजी गल, साडे वेले वाला कानून जिहड़ा उह विदहेल्ड हो गया सी, इंप्लीमेंट नहीं सी होया, एक गल। तीजी गल, 2017 दे विच तुहाडे मैनीफेस्टो च सी जदों तुसीं 100 रैलियां कीतियां पंजाब दे विच, फिर 2017 दे विच तुसीं तिन्ने कानून पास कीते, तुसीं इत्थे नहीं रुके। 2019 दे विच तुहाडे केंद्री मैनीफेस्टो दे विच वी इह तिन्ने गल्लां पाईआं सी कि आ कानून असीं बणावांगे, तुसीं इत्थे नहीं रुके। हाई पावर कमेटी दे मुख्यमंत्री साहब मैंबर बणे और उन्हां दे विच तुहाडे वित्त मंत्री साहब तों ला के मुख्यमंत्री साहब दे दफ्तर तों ला के सारिआं ने उन्हां कानूनां दे उत्ते सहमति दित्ती। वड़ा सवाल इस डिबेट के असी यह रख रहे हैं, पंजाब तो दिल्ली तक किसानों सहारे कि नींह रखन च रोजी सियासत। इस सवाल पर बहस होगी, पैनल जोड़ा साढ़े नाल है उन्होंने बारे दसदा मैं, तो उस तो बाद डिबेट शुरू कर दिया। हरनेक सिंह भारतीय किसान यूनियन डकौंदा नुमाइंदे है, हरनेक सिंह महमा थोड़ा बहुत स्वागत है। राणा बलजीत सिंह चहल कांग्रेस स्पोक्सपर्सन है, राणा चहल थोड़ा बहुत स्वागत है। हरजीत सिंह भुल्लर श्रोमणी अकाली दल स्पोक्सपर्सन है, हरजीत भुल्लर थोड़ा बहुत स्वागत है। कुलदीप सिंह धालीवाल भारतीय जनता पार्टी स्पोक्सपर्सन है, कुलदीप सिंह धालीवाल थोड़ा बहुत स्वागत है। राणा बलजीत सिंह चहल, बादलों को घेर घेर के की खेती कानून का मुद्दा हल हो जाऊगा, किसान अंदोलन का मुद्दा हल हो जाऊगा? राणा बलजीत सिंह चहल, देखो के पी सिंह जी, ये बादलों को घेर के मुद्दा हल होने की गल नहीं हैगी। गल यह है कि जदों का एक संयुक्त मोर्चे ने आपका एक फैसला लिया, पार्टियां नाल मीटिंग की आ कि जी तुम जिहड़ियां रैलियां करते हो वह रैलियां अजे ना करो जिन्ना चिर तक पूर्ण तौर पर फैसला नहीं आता। बट कितने ना कितने इक्कड़ दुक्कड़ थान के उत्ते जिथे कांग्रेस के प्रोग्राम हो रहे थे लोगों जन योजनावां लैके, उन्होंने आप रैलियां नहीं कह सकते, जन योजनावां लैके उन्होंने रिलीज़ करन दे प्रोग्राम से। उस तो बाद सुखबीर सिंह बादल ने बहुत वड्डी स्टेटमेंट दी कि जी जिहड़े किसान आगू हैगे जां इन्हां दे स्पोक्सपर्सन ने गल्लां बोलते रहे आ कि ये जी कांग्रेस पार्टी नूं तां राजेवाल साहब कह दिंदे, मैनूं याद नहीं फलानी रैली कदों हुई सी, जदों पत्रकार पुछदे आ
ਤੇ ਉਸ ਤੋਂ ਬਾਅਦ ਜਦੋਂ ਅਸੀਂ ਰੈਲੀਆਂ ਕਰਨ ਲੱਗ ਗਏ, ਅਸੀਂ ਕਾਂਗਰਸ ਨੂੰ ਘੇਰਨ ਲੱਗ ਗਏ ਬਿੱਲਾਂ ਦੇ ਮੁੱਦਿਆਂ ਤੇ ਲੈ ਕੇ ਜਾਂ ਹੋਰ ਗੱਲਾਂ ਤੇ, ਉਦੋਂ ਇਹ ਸਾਡੀਆਂ ਰੈਲੀਆਂ ਦਾ ਸੰਯੁਕਤ ਮੋਰਚੇ ਵਾਲੇ ਬੰਦੇ ਆਪਦੇ ਬੰਦੇ ਕਾਂਗਰਸ ਦੇ ਨਾਲ ਇਕੱਠੇ ਕਰਕੇ ਸਾਡਾ ਵਿਰੋਧ ਕਰਾਉਣ ਲੱਗ ਗਏ ਤੇ ਜੀ ਸਾਡੇ ਤੇ ਉੱਥੇ ਮਤਲਬ ਕਿ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਨ ਲੱਗੇ। ਉਸ ਸੰਬੰਧ ਦੇ ਵਿੱਚ ਗੱਲ ਕੀਤੀ ਹੈ ਕਿ ਜਿਹੜੇ ਲੋਕ ਅੱਜ ਕਾਂਗਰਸ ਬਾਰੇ ਗੱਲਾਂ ਕਰ ਰਹੇ ਆ ਕਿ ਸੰਯੁਕਤ ਮੋਰਚੇ ਨਾਲ ਮਰੇ ਆ, ਕਿਉਂਕਿ ਕਾਂਗਰਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸ਼ੁਰੂ ਤੋਂ ਕਿਸਾਨਾਂ ਦੇ ਨਾਲ ਖੜ ਕੇ ਕਿਸਾਨਾਂ ਦੇ ਪਿੱਛੇ ਖੜ ਕੇ ਗੱਲ ਕੀਤੀ ਆ। ਰਾਣਾ ਚਾਲ, ਰਾਣਾ ਚਾਲ ਤੁਸੀਂ ਬਾਦਲਾਂ ਨੂੰ ਜੀ ਸੱਦ ਕੇ ਘੇਰੋ, ਕਰੋ ਸਿਆਸਤ 2022 ਦੀ। ਸਵਾਲ ਇਹ ਹੈ, ਪ੍ਰਧਾਨ ਮੰਤਰੀ ਦਾ ਘਰ ਕਦੋਂ ਘੇਰੋਗੇ? ਰਾਣਾ ਬਲਜੀਤ ਸਿੰਘ ਚਾਹਲ, ਬਿਲਕੁਲ ਸੁਣੋ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਸ ਦਿਨ ਮੀਟਿੰਗ ਤੋਂ ਬਾਅਦ ਵੀ ਸਵਾਲ ਉੱਠੇ ਜੀ, ਸਿੱਧੂ ਸਾਹਿਬ ਸਿੱਧੇ ਉੱਠ ਕੇ ਆ ਗਏ, ਕੋਈ ਗੱਲ ਦੀ ਕਲੈਰਿਟੀ ਨਹੀਂ ਦੇ ਕੇ ਅੱਜ ਭਲਕੇ ਦੇ ਵਿੱਚ ਕੈਪਟਨ ਸਾਹਿਬ ਨਾਲ ਉਹਨਾਂ ਨੇ ਮੀਟਿੰਗ ਕਰਕੇ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੰਯੁਕਤ ਕਿਸਾਨ ਮੋਰਚੇ ਦੁਆਰਾ ਕਿ ਜੀ ਤੁਸੀਂ ਆਪਦਾ ਕੰਮ ਕਰੋ, ਤੇ ਉਹ ਕੰਮ ਦੇ ਵਿੱਚ ਅਸੀਂ ਪਹਿਲ ਕਰਕੇ ਜਿੰਨਾ ਸਾਨੂੰ ਇਹ ਡਿਊਟੀਆਂ ਲਾਉਣਗੇ ਅਸੀਂ ਘੇਰਾਂਗੇ, ਪਰ ਸਿਆਸਤ ਨਹੀਂ ਆਉਣੀ ਚਾਹੀਦੀ ਹੈ ਮੁੱਦਿਆਂ ਦੇ ਉੱਤੇ। ਅੱਜ ਜੇ ਨਵਜੋਤ ਸਿੰਘ ਸਿੱਧੂ ਦੀ ਆਉਣ, ਚਰਨਜੀਤ ਸਿੰਘ ਰੌਲਾ ਪਾ ਪਾ ਕੇ ਗੱਲ ਕਰੀ ਜਾਂਦਾ, ਬਰਾੜ ਇਹੀ ਚਰਨਜੀਤ ਬਰਾੜ ਦੀਆਂ ਮੈਂ 100 ਬਾਈਟਸ ਦਿਖਾ ਦਿੰਦਾ ਜਿਹਦੇ ਤੇ ਖੁਦ ਵੀ ਕਹਿੰਦਾ ਸੀ ਜੀ ਇਹਦਾ ਆਰਗੇਨਾਈਜੇਸ਼ਨ ਆ ਜਿਹੜੀਆਂ ਕਿਸਾਨਾਂ ਦੀਆਂ, ਇਹ ਖੜੀਆਂ ਕਾਂਗਰਸ ਨੇ ਕੀਤੀਆਂ, ਇਹਨਾਂ ਲੋਕਾਂ ਨੂੰ ਉਦੋਂ ਦੱਸਦੇ ਸੀ ਨਕਸਲਵਾਦੀ ਲੋਕ, ਦੱਸਦੇ ਸੁਖਬੀਰ ਸਿੰਘ ਦੀਆਂ, ਤੇ ਇਹਨਾਂ ਦਾ ਇੱਕ ਅੱਜ ਚਿਹਰਾ ਦਿਖਾਇਆ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਲੋਕ ਕਿਸਾਨਾਂ ਬਾਰੇ ਜਾਂ ਕਾਂਗਰਸ ਬਾਰੇ ਗੱਲਾਂ ਕਰਦੇ, ਇਹਨਾਂ ਦਾ ਅਸਲ ਚਿਹਰਾ ਕੀ ਹੈ, ਕਿੰਨਾ ਕਾਰਨਾ ਕਰਕੇ ਅੱਜ ਹਾਲਾਤ ਸਾਨੂੰ ਭੁਗਤਣੇ ਪੈ ਰਹੇ ਆ। ਹਰਜੀਤ ਭੁੱਲਰ, ਤੁਸੀਂ ਬੰਦ ਪਾਰਲੀਮੈਂਟ ਘੇਰਨ ਚੱਲੇ ਹੋ? ਗੱਲ ਇਸ ਤਰ੍ਹਾਂ ਹੈਗੀ ਹੈ ਕਿ ਮੈਂ ਪਹਿਲਾਂ ਤਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਨਵਜੋਤ ਸਿੱਧੂ ਨੇ, ਜਿਹਦਾ ਕਰਕੇ ਆਪਾਂ ਅੱਜ ਇਹ ਡਿਬੇਟ ਕਰ ਰਹੇ ਹਾਂ, ਉੱਤੇ ਆ ਜਾਂਦਾ ਕਿ ਨਵਜੋਤ ਸਿੱਧੂ ਥੋੜ੍ਹੀ ਜਿਹੀ ਵੀਡੀਓ ਦਿਖਾ ਕੇ ਚਾਰ ਕੁ ਅੰਗਰੇਜ਼ੀ ਦੇ ਲਫ਼ਜ਼ੇ ਮਾਰ ਕੇ, ਅਤੇ ਉਸ ਤੋਂ ਬਾਅਦ ਜਦੋਂ ਸਵਾਲ ਉੱਠਣੇ ਸ਼ੁਰੂ ਹੋਏ, ਪੱਤਰਕਾਰਾਂ ਨੇ ਸਵਾਲ ਕਰਨੇ ਸ਼ੁਰੂ ਕੀਤੇ, ਤਾਂ ਉੱਠ ਕੇ ਭੱਜ ਗਿਆ। ਉਹਨਾਂ ਜਵਾਬ ਦੇਣ ਦੇ ਉਹਦੇ ਕੋਲ ਜਵਾਬ ਨਹੀਂ ਸੀ ਹੈਗੇ। ਇਹੋ ਜਿਹੀਆਂ ਪ੍ਰੈਸ ਕਾਨਫਰੰਸ ਤੋਂ ਕੀ ਥੋੜ੍ਹਿਆ ਹੋਇਆ ਜੀ, ਕਿ ਸਿਰਫ ਔਰ ਸਿਰਫ ਇਹ ਕਿ 10-15 ਦਿਨ ਹੁਣ ਉਹ ਸਮਾਧੀ ਲੈ ਕੇ ਬੈਠਾ ਹੋਇਆ ਸੀ ਔਰ ਉਹਨੇ ਬਾਹਰ ਆਉਣਾ ਸੀਗਾ, ਅਤੇ ਕੋਈ ਮੁੱਦਾ ਹੀ ਨਹੀਂ ਸੀ ਉਹਦੇ ਕੋਲ, ਅਤੇ ਐਵੇਂ ਚਾਰ ਗੱਪਾਂ ਮਾਰ ਕੇ ਅਤੇ ਉਹ ਹਾਈਲਾਈਟ ਹੋਣਾ ਚਾਹੁੰਦਾ ਸੀ। 2013 ਦੀ ਗੱਲ ਕਰਦੇ ਹੋ ਗੱਪ? ਨਹੀਂ ਨਹੀਂ, ਮੇਰੀ ਗੱਲ ਸੁਣੋ ਤੁਸੀਂ, ਮੈਂ ਤਾਂ ਜਿਹੜਾ ਅੱਜ ਉਹ ਕਰਕੇ ਗਿਆ ਜੀ, ਤੁਸੀਂ ਮੈਨੂੰ ਦੱਸ ਦਿਓ ਵੀ ਕਿਸੇ ਮੀਡੀਆ ਵਾਲੇ ਦਾ ਉਹਨੇ ਕਿਸੇ ਸਵਾਲ ਦਾ ਜਵਾਬ ਦਿੱਤਾ ਹੋਵੇ। ਜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਤੁਸੀਂ ਇਹ ਕਹਿ ਰਹੇ ਹੋ ਕਿ ਇਸੇ ਗੱਲ 'ਤੇ ਗੱਲ ਕਰਿਓ ਜੀ, ਮੇਰੇ ਕੋਲ ਜਵਾਬ ਲੈ ਲਓ, ਅਤੇ ਜੇ ਜਵਾਬ ਲੈਣ ਲੱਗੇ ਤਾਂ ਉਹ ਭੱਜ ਗਿਆ ਉੱਥੋਂ ਦੀ। ਗੱਲ ਇਹਨਾਂ ਕੋਲ ਕੋਈ ਇਸ ਟਾਈਮ ਮੁੱਦਾ ਨਹੀਂ ਹੈਗਾ, ਇਹ ਦੱਸਣ ਦੇ ਲਾਇਕ ਹੀ ਨਹੀਂ ਹੈਗੇ ਕਿ ਪੰਜਾਬ ਦੇ ਵਿੱਚ 4.5 ਸਾਲ ਦੇ ਵਿੱਚ ਇਹਨਾਂ ਨੇ ਕੀਤਾ ਕੀ ਹੈ, ਔਰ ਜਿਹੜੇ ਛਿੱਤਰੋ ਛਿੱਤਰੀ ਆਪਸ ਹੁੰਦੇ ਫਿਰਦੇ ਆ, ਇਹ ਹੁਣ ਉਹਨੂੰ ਸਿਰਫ ਕਵਰ ਅਪ ਕਰਨ ਲਈ, ਇਹ ਕਦੀ ਬਾਦਲਾਂ 'ਤੇ ਕਦੀ ਕਿਸੇ ਪਾਸੇ ਇੱਧਰ ਉੱਧਰ ਸੁੱਟਣ ਦੀਆਂ ਗੱਲਾਂ ਕਰਦੇ ਆ। ਇਹ ਬਲੂਪ੍ਰਿੰਟ ਤੁਸੀਂ ਦਿੱਤਾ ਕਿ ਨਹੀਂ ਕੇਂਦਰ ਸਰਕਾਰ ਨੂੰ? ਦੇਖੋ ਜਿਸ ਤਰੀਕੇ ਨਾਲ ਕੈਪਟਨ ਸਾਹਿਬ ਨੇ ਸਟੇਟਮੈਂਟ ਦਿੱਤੀ, ਠੀਕ ਹੈ, ਉਹ ਵੀ ਕਿਸੇ ਨਾ ਕਿਸੇ ਦੇ ਉਲਝਾਉਣਾ ਚਾਹੁੰਦੇ ਕਿਸਾਨਾਂ ਨੂੰ ਵੀ ਅਤੇ ਬਾਕੀ ਲੋਕਾਂ ਨੂੰ ਵੀ, ਇਹ ਦੱਸਣ ਕਿ 4.5 ਸਾਲ 'ਚ ਇਹਨੇ ਕੀਤਾ ਕੀ ਹੈ। ਚਲੋ, ਔਰ ਜਿਸ ਤਰੀਕੇ ਨਾਲ ਇਸ ਟਾਈਮ ਕਾਂਗਰਸ ਦੇ ਬੁਲਾਰੇ ਜਿਹੜੇ ਬੋਲ ਰਹੇ ਨੇ, ਮੈਂ ਕਹਿੰਦਾ ਕਿ ਤੁਸੀਂ ਦੱਸ ਦਿਓ, ਤੁਹਾਡਾ ਮੈਨੀਫੈਸਟੋ ਬੋਲਦਾ, ਤੁਸੀਂ ਪੜ੍ਹ ਕੇ ਆਏ ਹੋ, ਚਲੋ ਤੁਹਾਡਾ 2019 ਦਾ ਵੀ ਬੋਲਦਾ, 2017 ਦਾ ਵੀ ਬੋਲਦਾ, ਮੈਂ ਆ ਰਿਹਾ, ਤੁਸੀਂ ਉਹਨੂੰ ਪੜ੍ਹ ਲਓ। ਆ ਰਿਹਾ ਕੁਲਦੀਪ ਧਾਲੀਵਾਲ, ਬਾਦਲਾਂ ਤੋਂ ਬਲੂ ਪ੍ਰਿੰਟ ਲਿਆ ਸੀ ਖੇਤੀ ਕਾਨੂੰਨ ਬਣਾਉਣ ਦੇ ਲਈ, ਕੁਲਦੀਪ ਧਾਲੀਵਾਲ। ਦੇਖੋ ਕੇਪੀ, ਮੈਂ ਮੈਨੂੰ ਪਲੀਜ਼ ਵਿੱਚੋਂ ਨਾ ਟੋਕਿਓ, ਕਿਉਂਕਿ ਮੈਂ ਆਪਦੀ ਗੱਲ ਤੇ ਰੱਖਦਾ, ਬਾਅਦ ਦੇ ਵਿੱਚ ਵਿਚਾਲੋ ਮੈਨੂੰ ਟੋਕ ਦਿੰਦੇ ਆ। ਨਹੀਂ ਨਹੀਂ, ਚਲੋ ਗੱਲ ਤੁਸੀਂ ਰੱਖਿਓ, ਗੱਲ ਤੁਸੀਂ ਰੱਖਿਓ, ਕੁਲਦੀਪ ਧਾਲੀਵਾਲ ਟੋਕਦਾ ਨੀਗਾ, ਪਰ ਇਸੇ ਸਵਾਲ ਤਰੀਓ, ਬੋਲੋ ਕੁਲਦੀਪ ਧਾਲੀਵਾਲ। ਹਾਂ ਬਿਲਕੁਲ, ਜਿਹੜਾ ਸਰਦਾਰ ਨਵਜੋਤ ਸਿੰਘ ਸਿੱਧੂ ਹੈਗੇ ਕਾਂਗਰਸ ਦੇ ਪ੍ਰਧਾਨ, ਉਹਨੇ ਅੱਜ ਜਿਹੜੇ ਅਸੀਂ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਆ, ਉਹਨਾਂ ਨੇ ਫਿਰ ਦੁਬਾਰਾ ਸਾਨੂੰ ਸਹੀ ਸਾਬਤ ਕਰਤਾ। ਇਹ ਮੈਂ ਤੁਹਾਡੇ ਚੈਨਲ ਤੇ ਵੀ ਬੜੇ ਚੈਨਲਾਂ ਤੇ ਆ ਕੇ ਗੱਲ ਪਹਿਲਾਂ ਰੱਖੀ ਹੈ, ਪੰਜਾਬ ਦੇ ਵਿੱਚ ਇਹ ਕਾਨੂੰਨ ਪਹਿਲਾਂ ਹੀ ਲਾਗੂ ਆ ਭਾਈ, ਜਿਨ੍ਹਾਂ ਪਿੱਛੇ ਅੱਜ ਤੁਸੀਂ ਵਿਰੋਧ ਕਰੀ ਜਾਂਦੇ ਹੋ, ਇਹ ਪਹਿਲੇ ਇਹਨਾਂ ਨੂੰ ਪਹਿਲਾਂ ਨਹੀਂ ਕਿਸੇ ਨੂੰ ਦੱਸਿਆ ਸੀਗਾ ਵੀ ਆਪਾਂ ਜਿਹੜੇ ਹੈਗੇ ਇਹਨਾਂ ਦੇ ਖਿਲਾਫ ਅੰਦੋਲਨ ਕਰਨੇ, ਇਹਨਾਂ ਨੂੰ ਪਹਿਲਾਂ ਨਹੀਂ, ਨਵਜੋਤ ਸਿੰਘ ਸਿੱਧੂ ਖੁਦ ਮੰਤਰੀ ਰਹੇ ਹੈ। ਔਰ ਮੈਂ ਇਕੱਲੇ ਕਾਨੂੰਨਾਂ ਦੀ ਗੱਲ ਇੱਥੋਂ ਨਹੀਂ ਸ਼ੁਰੂ ਹੁੰਦੀ ਕਿ ਅਕਾਲੀ ਦੇ 2013 ਵਾਲੇ ਜਿਹੜਾ ਅੱਜ ਉਹਨਾਂ ਨੇ ਝੂਠ ਬੋਲਿਆ, 2005 ਦੇ ਵਿੱਚ ਜਿਹੜਾ ਫਾਰਮ ਪ੍ਰੋਡਿਊਸ ਐਂਡ ਮਾਰਕੀਟਿੰਗ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਕਾਂਗਰਸ ਗਵਰਨਮੈਂਟ ਨੇ, ਉਹ ਭੁੱਲ ਗਏ? ਉਹ ਵੀ ਇਹਨਾਂ ਖੇਤੀ ਬਿੱਲਾਂ ਦੀ ਤਰਜੀਹ ਦੇ ਹੈ, ਉਹਦੇ ਮੁਤਾਬਕ ਹੀ ਕੇਂਦਰੀ ਖੇਤੀ ਬਿੱਲ ਬਣੇ ਹੈ, ਉਹੀ ਕੁਛ ਕਹਿੰਦੇ ਹੈ। ਫਿਰ 2019 ਦਾ ਮੈਨੀਫੈਸਟੋ ਭੁੱਲ ਗਏ, 2017 ਦਾ ਮੈਨੀਫੈਸਟੋ ਭੁੱਲ ਗਏ, ਉਹ ਰਾਹੁਲ ਗਾਂਧੀ ਨੂੰ ਭੁੱਲ ਗਏ ਜਿਹੜੇ ਉਹਨਾਂ ਦੇ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਫਰੂਟਸ ਐਂਡ ਵੈਜੀਟੇਬਲ ਜਿਹੜੇ ਹੈਗੇ ਆ ਉਹ APMC ਚੋਂ ਬਾਹਰ ਕਰੋ। ਕਈ ਇਹਨਾਂ ਦੀਆਂ ਰਾਜ ਸਰਕਾਰਾਂ ਨੇ ਕੀਤੇ ਵੀ, ਉਹ ਸ਼ਰਦ ਪਵਾਰ ਨੂੰ ਭੁੱਲ ਗਏ ਜਿਹੜੇ ਸ਼ਰਦ ਪਵਾਰ ਨੇ ਕਿਹਾ ਸੀ ਕਿ ਭਾਈ ਖੇਤੀ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਪ੍ਰਾਈਵੇਟ ਨਿਵੇਸ਼ ਹੋਣਾ ਚਾਹੀਦਾ, ਇਹਦੇ ਲਈ ਆਪਾਂ APMC ਨੂੰ ਬਦਲ ਦਿਓ।
ਉਹ ਸਾਰਾ ਆਪਣੀ ਹਿਸਟਰੀ ਭੁੱਲ ਗਏ ਪਰ ਇੱਕ ਚੀਜ਼ ਵਧੀਆ ਕਰ ਗਏ ਕਿ ਗੱਲਾਂ ਜਦੋਂ ਅਸੀਂ ਰੱਖਦੇ ਸੀ ਤਾਂ ਲੋਕ ਹੱਸਦੇ ਸੀ ਕਹਿ ਦਿੰਦੇ ਸੀ ਲੈ ਐਵੇਂ ਬੀਜੇਪੀ ਵਾਲੇ ਕਹਿੰਦੇ ਚਲੋ ਕੁਲਦੀਪ ਧਾਲੀਵਾਲ ਕੁਲਦੀਪ ਧਾਲੀਵਾਲ ਆਪਾਂ ਇਸ ਨੂੰ ਇਸ ਤਰੀਕੇ ਸਮਝੀਏ ਕਿ ਅਕਾਲੀ ਭਾਜਪਾ ਨੇ ਨੀਂਹ ਰੱਖੀ ਸੀ ਤੇ ਕੇਂਦਰ ਸਰਕਾਰ ਨੇ ਨੀਂਹ ਉਹ ਨੀਂਹ ਦੇ ਉੱਤੇ ਇਮਾਰਤ ਖੜੀ ਕਰਤੀ ਆਪਾਂ ਮੰਨ ਕੇ ਚੱਲੀਏ ਕੁਲਦੀਪ ਧਾਲੀਵਾਲ ਕਿਉਂਕਿ ਭਾਈਵਾਲ ਸੀ ਤੁਸੀਂ ਉਦੋਂ 2013 ਦੀ ਗੱਲ ਹੋ ਰਹੀ ਹੈ ਭਾਈਵਾਲ ਸੀ ਤੁਸੀਂ ਕੁਲਦੀਪ ਧਾਲੀਵਾਲ ਕੇਪੀ ਕਾਂਗਰਸ ਨੇ ਨੀਂਹ ਰੱਖੀ ਸੀ ਮੈਂ ਦੁਬਾਰਾ 2000 ਮੈਂ 5 ਦਾ ਤੁਹਾਨੂੰ ਗੱਲ ਦੱਸੀ ਹੈ ਫਾਰਮ ਪ੍ਰੋਡਿਊਸ ਐਂਡ ਜਿਹੜਾ ਮਾਰਕੀਟਿੰਗ ਦਾ ਐਕਟ ਹੈ ਔਰ ਕਾਂਗਰਸ ਨੇ ਨੀਂਹ ਰੱਖੀ ਹੈ ਜਿਹੜਾ ਅਕਾਲੀ ਦਲ ਦੀ ਗੱਲ ਹੋ ਰਹੀ ਹੈ ਉਹਦੇ ਇਕੱਲੇ ਕੰਟਰੈਕਟ ਫਾਰਮਿੰਗ ਐਕਟ ਦੀ ਗੱਲ ਹੈ यानी कि कुलदीप धालीवाल किसान सच्चा ही रोंदा तुसीं सारे रले होए हो ए रले होयां दी कोई गल नहीं केपी ए गल है कि खेती दे विच इन्हां नूं मन लेना चाहिए तिन्ने पार्टियां नूं कि खेती दे विच रिफॉर्म जरूरी है किसान खुदकुशियां कर रहे कुलदीप धालीवाल पार्टियां नूं मनाउणा कि किसानां नूं मनाउणा सर मेरा सवाल तां किसानां दा सर ਪਾਰਟੀਆਂ ਨੂੰ ਮਨਾਈ ਚਲੋ ਸਰ ਤੁਸੀਂ ਵੋਟਾਂ ਲਈ ਮੰਨਣਾ ਇੱਕ ਦੂਜੇ ਲਈ ਕਿਸਾਨਾਂ ਲਈ ਮੰਨੋਗੇ ਕਿ ਨਹੀਂ ਦੇਖੋ ਜਿਹੜੇ ਪੰਜਾਬ ਦੀ ਗੱਲ ਹੈ ਪੰਜਾਬ ਦੇ ਵਿੱਚ 90% ਕਿਸਾਨ ਜਿਹੜੇ ਹੈਗੇ ਆ ਉਹ ਝੋਨਾ ਤੇ ਕਣਕ ਉਗਾਉਂਦੇ ਆ ਜਿਹੜੀ ਸਰਕਾਰ ਨੂੰ ਵੇਚੀ ਜਾਂਦੀ ਹੈ ਪਰ ਇੱਥੇ ਬਾਬ ਲੋੜਾ ਬਿਨਾਂ ਗੱਲ ਤੋਂ ਖੜਾ ਕੀਤਾ ਗਿਆ ਇਸ ਗੱਲ ਨੂੰ ਕੈਪਟਨ ਸਾਹਿਬ ਵੀ ਮੰਨੇ ਜਾਖੜ ਸਾਹਿਬ ਵੀ ਮੰਨੇ ਉਹਨਾਂ ਨੇ ਖੁਦ ਆਪਦੇ ਮੂੰਹ ਕਿਹਾ ਇੱਕ ਕਿਸਾਨ ਦਾ ਨਾਮ ਦੱਸ ਦਿਓ ਜਿਹੜਾ ਮੰਨਿਆ ਹੋਵੇ ਕੁਲਦੀਪ ਧਾਲੀਵਾਲ ਮੈਂ ਕਾਂਗਰਸ ਦੀ ਗੱਲ ਕਰ ਰਿਹਾ ਇੱਕ ਕਿਸਾਨ ਦਾ ਨਾਮ ਦੱਸ ਦਿਓ ਕੋਈ ਪਾਰਟੀ ਦੱਸ ਦਿਓ ਤਿੰਨਾਂ ਪਾਰਟੀਆਂ ਨੂੰ ਕਹਿ ਰਹੇ ਇੱਕ ਕਿਸਾਨ ਦਾ ਨਾਮ ਦੱਸੋ ਜਿਹੜਾ ਮੰਨਿਆ ਹੋਵੇ ਕੇਪੀ ਕਾਂਗਰਸ ਦੇ ਪ੍ਰਧਾਨ ਜਾਖੜ ਸਾਹਿਬ ਦਾ ਤੁਸੀਂ ਬਿਆਨ ਚਲੋ ਜਾਖੜ ਸਾਹਿਬ ਕਿਸਾਨ ਹੈ ਸਰ ਜਾਖੜ ਸਾਹਿਬ ਕਿਸਾਨ ਹੈ ਜਾਖੜ ਸਾਹਿਬ ਕਿਸਾਨ ਹੈ ਜਾਖੜ ਸਾਹਿਬ ਕਿਸਾਨ ਨਹੀਂ ਜਗੇ ਹੁਣ ਅੱਜ ਜਾਖੜ ਸਾਹਿਬ ਕਿਸਾਨ ਨਹੀਂ ਕਦੇ ਜਾਖੜ ਸਾਹਿਬ ਕਿਸਾਨ ਹੋ ਜਾਂਦੇ ਆ ਤੁਹਾਡਾ ਵੀ ਪਤਾ ਨਹੀਂ ਲੱਗਦਾ ਇਹ ਤਾਂ ਤੁਸੀਂ ਫੈਸਲਾ ਕਰਦੇ ਹੋ ਉੱਥੇ ਜੇ ਐਫੀਡੇਵਿਟ ਕੱਢ ਕੇ ਦੇਖੋ ਨਾ ਸਾਰਿਆਂ ਦੇ ਵਿਧਾਨ ਸਭਾ ਦੇ ਵਿੱਚ ਜਿਨ੍ਹਾਂ ਨੇ ਦਾਖਲ ਕੀਤੇ ਹੋਏ ਬਹੁਤ ਸਾਰੇ ਕਿਸਾਨ ਮਿਲਣਗੇ ਪਰ ਕਿਸਾਨਾਂ ਦੀ ਗੱਲ ਕਿੰਨੇ ਕਰਦੇ ਹੋ ਤੁਸੀਂ ਸਾਰੇ ਲੋਕ ਸਵਾਲ ਇਹੀ ਹੈ ਵਾਪਸ ਆ ਰਿਹਾ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂ ਖੇਤੀ ਸੰਕਟ ਲਈ ਜ਼ਿੰਮੇਵਾਰ ਕੌਣ ਹੈ ਇਲਜ਼ਾਮ ਤਰਾਸ਼ੀਆਂ ਨਾਲ ਮੁੱਦੇ ਹੱਲ ਨਹੀਂ ਹੋਣਗੇ ਇਲਜ਼ਾਮ ਤਰਾਸ਼ੀਆਂ ਨਾਲ ਸਿਰਫ ਵੋਟਾਂ ਮਿਲਣਗੀਆਂ 2022 ਦਾ ਪਲਾਨ ਤਿਆਰ ਹੋਊਗਾ ਉਸ ਤੋਂ ਬਾਅਦ 2024 ਦਾ ਪਲਾਨ ਤਿਆਰ ਹੋਊਗਾ ਪਰ ਕਿਸਾਨਾਂ ਲਈ ਕੀ ਹੈਗਾ ਇਹਨਾਂ ਸਿਆਸਤਦਾਨਾਂ ਕੋਲੇ ਸਵਾਲ ਇਹੀ ਹੈ ਵਾਪਸ ਆ ਰਿਹਾ ਇਹ ਬਾਦਲਾਂ ਤੋਂ ਸੇਧ ਲੈ ਕੇ ਸੈਂਟਰ ਦੀ ਸਰਕਾਰ ਨੇ ਬਣਾਏ ਜੁੜਵਾ ਭਾਈ ਨੇ ਫੋਟੋ ਸਟੇਟ ਕਾਪੀ ਇਹੀ ਲੈ ਕੇ ਗਏ ਇਹਨਾਂ ਨੇ ਪਾਸ ਮੁੱਢ ਬੰਨਿਆ ਇਹਨਾਂ ਨੇ ਕਿਸਾਨੀ ਮਾਰਨ ਦਾ ਸਵਾਲੇ ਪੁੱਛ ਰਹੇ ਪੰਜਾਬ ਤੋਂ ਦਿੱਲੀ ਤੱਕ ਕਿਸਾਨਾਂ ਸਹਾਰੇ ਕਿਹੜੀ ਨੀਂਹ ਰੱਖਣ 'ਚ ਰੋਜੀ ਸਿਆਸਤ ਹਰਨੇਕ ਸਿੰਘ ਮਹਿਮਾ 2013 ਕੰਟਰੈਕਟ ਫਾਰਮਿੰਗ ਦਾ ਜ਼ਿਕਰ ਕਰਦੇ ਆ ਨਵੇਂ ਸਿੱਧੂ ਕੁਲਦੀਪ ਧਾਲੀਵਾਲ ਇੱਥੇ ਕਹਿੰਦੇ ਆ ਕਿ ਨੀਂਹ ਤਾਂ ਇਹਨਾਂ ਨੇ ਰੱਖੀ ਸੀ 2005 ਦਾ ਜ਼ਿਕਰ ਕਰਦੇ ਆ ਫਾਰਮਰ ਪ੍ਰੋਡਿਊਸ ਐਂਡ ਮਾਰਕੀਟਿੰਗ ਐਕਟ ਦਾ ਜ਼ਿਕਰ ਕਰਦੇ ਆ ਹਰਨੇਕ ਸਿੰਘ ਤੁਸੀਂ ਹਮੇਸ਼ਾ ਕਹਿੰਦੇ ਇੱਥੇ ਡਿਬੇਟ ਵਿੱਚ ਬਹਿ ਕੇ ਤੁਸੀਂ 50 ਵਾਰੀ ਇਹ ਗੱਲ ਕਹੀ ਹੋਊਗੀ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹਰਨੇਕ ਸਿੰਘ ਸਰ ਹੁਣ ਕੋਈ ਸ਼ੰਕਾ ਤਾਂ ਨਹੀਂ ਰਹਿ ਗਈ ਦੇਖੋ ਜੀ ਮੈਂ ਤਾਂ ਇਹ ਕਹਿੰਦਾ ਕਿ ਅਸੀਂ ਪੰਜਾਬ ਦੇ ਹਰਿਆਣੇ ਯੂਪੀ ਦੇ ਰਾਜਸਥਾਨ ਦੇ ਸਮੂਹ ਕਿਸਾਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਪੋਲੀਟੀਕਲ ਪਾਰਟੀਆਂ ਦੇ ਕਿ ਜਿਨ੍ਹਾਂ ਨੇ ਆਪਣਾ ਆਪਣਾ ਸਟੈਂਡ ਸਪਸ਼ਟ ਕਰਕੇ ਆਪਣੇ ਆਪ ਨੂੰ ਬਚਾਉਂਦਿਆਂ ਹੋਇਆਂ ਦੂਜਿਆਂ ਤੇ ਇਲਜ਼ਾਮ ਲਾਉਂਦਿਆਂ ਸਾਰੀ ਸਥਿਤੀ ਕਲੀਅਰ ਕਰ ਦਿੱਤੀ ਬਹੁਤ ਸੋਹਣਾ ਹੋਇਆ ਹੈ ਕਿ ਜਿਹੜੀ ਬਿੱਲੀ ਥੈਲਿਓਂ ਬਾਹਰ ਆ ਗਈ ਸਾਰਿਆਂ ਦੀ ਜਿਹੜੀ ਸਾਡੀ ਗੱਲ ਉਹਦੇ ਉੱਤੇ ਮੋਹਰ ਲੱਗ ਗਈ ਕਿ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਵਾਸਤੇ ਸਾਰੀਆਂ ਪਾਰਟੀਆਂ ਬਰਾਬਰ ਦੀਆਂ ਜ਼ਿੰਮੇਵਾਰ ਨੇ ਕਿਸਾਨ ਨਾ ਕੱਲ ਇਹਨਾਂ ਦੇ ਏਜੰਡੇ ਤੇ ਸਨ ਨਾ ਅੱਜ ਇਹਨਾਂ ਦੇ ਏਜੰਡੇ ਤੇ ਨੇ ਏਜੰਡੇ ਉੱਤੇ ਸਿਰਫ 2022 ਦੀਆਂ ਚੋਣਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਸਿੱਧੂ ਸਾਹਿਬ ਨੇ ਕੀਤੀ ਹੈ ਮੈਨੂੰ ਸਮਝ ਨਹੀਂ ਆਈ ਮੈਂ ਵੀ ਉਹ ਸੁਣੀ ਹੈ ਕਿ ਉਹ ਕਰਨ ਦਾ ਮਤਲਬ ਕੀ ਕਹਿਣਾ ਕੀ ਚਾਹ ਰਹੇ ਨੇ ਉਹ ਵੀ 2013 ਦੀ ਕਹਾਣੀ ਪਾ ਰਹੇ ਨੇ ਤਾਂ ਨਵਜੋਤ ਸਿੱਧੂ ਜੀ ਨੂੰ ਘੱਟ ਤੋਂ ਘੱਟ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ 2013 ਤੋਂ ਬਾਅਦ ਇਹ ਤੁਹਾਡੀ ਡੇਟ ਆਫ ਬਰਥ ਤੁਸੀਂ 2013 ਤੋਂ ਬਾਅਦ ਜਨਮੇ ਜੇ 2013 ਚ ਤੁਸੀਂ ਇਸੇ ਸਰਕਾਰ ਦਾ ਹਿੱਸਾ ਸਾਜੇ ਕੀ ਉਦੋਂ ਤੁਹਾਨੂੰ ਪਤਾ ਨਹੀਂ ਲੱਗਾ ਇਹ ਕਾਨੂੰਨਾਂ ਬਾਰੇ ਕੀ ਤੁਸੀਂ ਇਹਨਾਂ ਤੇ ਸਟੈਂਡ ਉਦੋਂ ਲਿਆ ਤਾਂ ਕੇਪੀ ਜੀ ਗੱਲ ਸਪਸ਼ਟ ਏ ਕਿ ਅੱਜ ਸਾਰਿਆਂ ਤੋਂ ਵੱਡਾ ਮੁੱਦਾ ਇਹ ਤਿੰਨ ਖੇਤੀ ਕਾਨੂੰਨ ਨੇ ਇਹਨਾਂ ਤਿੰਨ ਖੇਤੀ ਕਾਨੂੰਨਾਂ ਦੀ ਪੌੜੀ ਲਾ ਕੇ ਸਾਰੇ ਚੰਡੀਗੜ੍ਹ ਚ ਪਈ ਕੁਰਸੀ ਨੂੰ ਹੱਥ ਚ ਲੈਣਾ ਚਾਹੁੰਦੇ ਨੇ ਇਹਦੇ ਤੋਂ ਬਿਨਾਂ ਨਾ ਕਿਸਾਨੀ ਕੱਲ ਏਜੰਡੇ ਤੇ ਸੀ ਨਾ ਕਿਸਾਨੀ ਅੱਜ ਏਜੰਡੇ ਤੇ ਆ ਮੈਂ ਫਿਰ ਇੱਕ ਵਾਰੀ ਕਹਿੰਦਾ ਅੰਦਰ ਖਾਤੇ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਲਈ ਸਾਰੇ ਤਰਲੋ ਮੱਛੀ ਨੇ ਸਾਰੇ ਬਰਾਬਰ ਦੇ ਜ਼ਿੰਮੇਵਾਰ ਨੇ ਸਾਰੇ
ਇਹਨਾਂ ਦੇ ਇੱਕੋ ਜਿੰਨਾ ਸੁਹਿਰਦ ਨੇ। ਹਰਨੇਕ ਸਿੰਘ ਸੰਯੁਕਤ ਕਿਸਾਨ ਮੋਰਚਾ ਇਹਨਾਂ ਮੁੱਦਿਆਂ ਤੇ ਕਿਵੇਂ ਰਿਐਕਟ ਕਰੂਗਾ? ਹੁਣ ਹਰਿਆਣਾ ਸਰਕਾਰ ਜੋ ਕਹਿ ਰਹੀ ਹੈ, ਦਿੱਲੀ ਸਰਕਾਰ ਜੋ ਕਹਿ ਰਹੀ ਹੈ, ਕੇਂਦਰ ਸਰਕਾਰ ਜੋ ਕਹਿ ਰਹੀ ਹੈ, ਪੰਜਾਬ ਸਰਕਾਰ ਜੋ ਕਹਿ ਰਹੀ ਹੈ, ਯੂਪੀ ਸਰਕਾਰ ਜੋ ਕਹਿ ਰਹੀ ਹੈ, ਜੇ ਤੁਸੀਂ ਸਾਰਿਆਂ ਨੂੰ ਜ਼ਿੰਮੇਵਾਰ ਮੰਨਦੇ ਪਏ ਹੋ ਹਰਨੇਕ ਸਿੰਘ, ਫਿਰ ਕਿਹੜੀ ਸਿਆਸਤ ਤੁਸੀਂ ਉਮੀਦ ਕਰਦੇ ਹੋ ਕਿ ਤੁਹਾਡੀ ਗੱਲ ਪਾਰਲੀਮੈਂਟ ਵਿੱਚ ਜਾ ਕੇ ਕਰਨਗੇ ਇਹ ਲੋਕ? ਤੁਹਾਡੀ ਗੱਲ ਵਿਧਾਨ ਸਭਾਵਾਂ ਵਿੱਚ ਹੋਊਗੀ, ਕਿਵੇਂ ਹੋਊਗੀ ਹਰਨੇਕ ਸਿੰਘ? ਫਿਰ ਤਾਂ ਤੁਸੀਂ ਇਕੱਲੇ ਪੈ ਗਏ ਨਾ ਹਰਨੇਕ ਸਿੰਘ। ਨਹੀਂ ਵੇਖੋ ਜੀ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਦੁਸ਼ਮਣ ਜਿਹੜਾ ਵੀ ਸਾਡਾ ਹੋਵੇਗਾ, ਅਸੀਂ ਕੋਈ ਸਾਡੇ ਤਿੰਨ ਚਿਹਰੇ ਤਿੰਨ ਪੋਲੀਟੀਕਲ ਪਾਰਟੀਆਂ ਦੇ ਬੈਠੇ ਨੇ, ਅਸੀਂ ਇਹਨਾਂ ਨੂੰ ਅੱਗੇ ਦੁਸ਼ਮਣਾਂ 'ਚ ਨਹੀਂ ਗਿਣਦੇ। ਪਰ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਅੱਜ ਜਿਹੜੀ ਆਸ ਹੈ ਉਹ ਕੇਵਲ ਤੇ ਕੇਵਲ ਸਾਡੇ ਇਕੱਠ ਹੈ, ਸਾਡੀ ਯੂਨਿਟੀ ਹੈ। ਵੇਖੋ ਇੱਕ ਗੱਲ ਤੁਸੀਂ ਪੱਕੀ ਮਹਿਸੂਸ ਕਰੋਗੇ ਕਿ ਪੰਜਾਬੀਆਂ ਦਾ ਜਿਹੜਾ ਪੋਲੀਟੀਕਲ ਸੈਂਸ ਹੈ, ਜਿਹੜੀ ਬੌਧਿਕ ਚੇਤਨਾ ਹੈ, ਜਿਹੜੀ ਜਿੰਨੀ ਬੌਧਿਕ ਚੇਤਨਾ ਦਾ ਪੱਧਰ ਜਿੰਨੀ ਉਹ ਠੁੰਡੀ ਹੋਈ ਪਈ ਸੀ, ਇਸ ਕਿਸਾਨ ਸੰਘਰਸ਼ ਨੇ, ਸੰਯੁਕਤ ਮੋਰਚੇ ਦੀ ਅਗਵਾਈ ਨੇ ਪੰਜਾਬੀ ਨੌਜਵਾਨਾਂ ਦੀ ਜਿਹੜੀ ਬੌਧਿਕ ਚੇਤਨਾ ਹੈ ਉਹਨੂੰ ਬਹੁਤ ਪੱਧਰ ਤੱਕ ਤਰਾਸ਼ਿਆ ਹੈ, ਜਿਹਦਾ ਸਿੱਟਾ ਅੱਜ ਸਾਡੇ ਸਾਹਮਣੇ ਆ। ਤਾਂ ਇਹ ਸੰਘਰਸ਼ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ, ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਜਿਹੜੇ ਲੋਕ ਤੁਸੀਂ ਫਿਕਰ ਕਰਦੇ ਹੋ ਕਿਸਾਨੀ ਦਾ ਕਿ ਇਹ ਜਿਹੜਾ ਇਕੱਠ ਹੈ ਇਹ ਲੋਕਾਂ ਦੀ ਬੌਧਿਕ ਚੇਤਨਾ ਨੂੰ ਇਸ ਪੱਧਰ ਤੱਕ ਪਹੁੰਚਾਵੇਗਾ ਕਿ ਅਸੀਂ ਹਰ ਜਿੱਤ ਆਪਦੇ ਉਹ ਇਕੱਠ ਦੇ ਸਿਰ 'ਤੇ ਜਿੱਤਾਂਗੇ। ਹਰਿਆਣਾ ਸਰਕਾਰ ਤਾਂ ਤੁਹਾਨੂੰ ਉਠਾਉਣ ਦੀ ਤਿਆਰੀ ਵਿੱਚ ਹੈ, ਤੁਹਾਡੇ ਤੋਂ ਰਾਹ ਖਲਾਉਣ ਦੀ ਤਿਆਰੀ ਵਿੱਚ ਹੈ ਹਰਨੇਕ ਸਿੰਘ ਜੀ। ਬੈਠਕਾਂ ਚੱਲਦੀਆਂ ਪਈਆਂ, NHRC ਦੇ ਨੋਟਿਸ ਆ ਚੁੱਕੇ ਆ। ਹਰਨੇਕ ਸਿੰਘ ਜੀ, ਤੁਸੀਂ ਕਿਹੜੇ ਇਕੱਠਾਂ ਦੀ ਗੱਲ ਕਰੀ ਜਾਂਦੇ ਹੋ? ਨਹੀਂ ਨਹੀਂ ਵੇਖੋ, ਮੇਰੀ ਗੱਲ ਸੁਣੋ ਕਿ ਵੀ ਅਸੀਂ ਇਹ ਮੰਨ ਰਹੇ ਹਾਂ ਕਿ ਇਹ ਇੱਕ ਲੜਾਈ ਸੱਚਮੁੱਚ ਅਸੀਂ ਇੱਕ ਦੇਸ਼ ਦੇ ਵਾਸੀ ਹਾਂ, ਇਹ ਜਿਹੜੀ ਫੌਜ ਹੈ ਸਾਡੀ ਟੈਕਸਾਂ 'ਚੋਂ ਤਨਖਾਹ ਲੈਂਦੀ ਹੈ, ਇਹ ਜਿਹੜੇ ਲੋਕ ਕੁਰਸੀ ਤੇ ਬੈਠੇ ਨੇ ਉਹਨੂੰ ਇੱਥੋਂ ਸਾਡੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਪਰ ਇਹਦੇ ਬਾਵਜੂਦ ਇੱਕ ਜੰਗ ਹੈ। ਤਾਂ ਇਸ ਜੰਗ ਦੇ ਵਿੱਚ ਹੌਸਲੇ ਨੇ ਜਿੱਤਣਾ, ਗਿਣਤੀ ਨੇ ਨਹੀਂ ਜਿੱਤਣਾ, ਲੋਕਾਂ ਦੇ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਕੋਈ ਹਰਿਆਣਾ 'ਚ ਸਰਕਾਰ ਦੀ ਕੋਈ ਨਹੀਂ ਚੱਲਣੀ, ਇਹ ਲੋਕ ਜਿੱਤ ਕੇ ਉੱਥੋਂ ਉੱਠਣਗੇ ਜਾਂ ਇਹਦੇ ਤੋਂ ਬਿਨਾਂ ਫਿਰ ਜੇ ਇੰਨੇ ਕੁ ਲੋਕਾਂ ਨੂੰ ਮਾਰਿਆ ਜਾ ਸਕਦਾ ਤੇ ਹਰਿਆਣਾ ਸਰਕਾਰ ਸੋਚ ਲਵੇ। ਠੀਕ, ਇਹਦੇ ਤੋਂ ਬਿਨਾਂ ਹੋਰ ਰਾਹ ਨਹੀਂ ਹੈਗਾ। ਚਲੋ ਮੈਂ ਵਾਪਸ ਆਉਂਦਾ। ਹਰਜੀਤ ਸਿੰਘ ਬੁੱਲਰ, ਤੁਸੀਂ ਬੰਦ ਪਾਰਲੀਮੈਂਟ ਘੇਰਨ ਚੱਲੇ ਹੋ, ਤੁਸੀਂ 17 ਤਰੀਕ ਕਿਉਂ ਮਿੱਥੀ ਹੈ? 5 ਜੂਨ ਕਿਉਂ ਨਹੀਂ ਮਿੱਥਦੇ ਪਏ? 5 ਜੂਨ ਨੂੰ ਕਾਲਾ ਦਿਵਸ ਕਿਉਂ ਨਹੀਂ ਮਨਾਉਂਦੇ ਪਏ ਤੁਸੀਂ? ਜਿਸ ਦਿਨ ਆਰਡੀਨੈਂਸ ਆਉਂਦੇ ਆ ਉਦੋਂ ਤੁਸੀਂ ਭਾਈਵਾਲ ਸੀਗੇ, ਉੱਥੇ ਬੈਠੇ ਸੀ ਤੁਸੀਂ। ਇਸ ਤਰ੍ਹਾਂ ਹੈ ਕਿ 5 ਜੂਨ ਤੇ ਅਗਲੇ ਸਾਲ ਚੋਣੀਆਂ, ਹੁਣ ਇਸ ਸਾਲ ਦੀ ਨਿਕਲ ਗਈ, ਤੇ ਉਦੋਂ ਕਿਹੜੀ ਕਾਲਾ ਦੇ ਮਨਾਉਂਦੇ ਤੁਸੀਂ? ਜਦੋਂ ਆਏਗੀ ਉਹ ਸੈਲੀਬ੍ਰੇਟ ਕਰਦੇ ਪਿਓ ਕਿ ਤੁਸੀਂ ਖੁਸ਼ੀ ਸਾਡੀ ਜਦੋਂ ਆਏਗੀ ਉਦੋਂ ਵੀ ਮਨਾ ਲਾਂਗੇ ਅਸੀਂ, ਲੇਕਿਨ ਅੱਜ ਦੀ ਤਰੀਕ ਦੇ ਵਿੱਚ, ਕਿਉਂਕਿ ਹਰਨੇਕ ਸਿੰਘ ਹੁਣੀ ਬੈਠੇ ਨੇ ਇੱਥੇ, ਅੱਜ ਕੋਈ ਵੀ ਜਿਹੜੇ ਪ੍ਰੋਗਰਾਮ ਨੇ ਸਾਰੇ ਇਹਨਾਂ ਨੇ ਸਾਡੇ ਤੇ ਬੈਨ ਕਰਤੇ ਹੈ, ਤੇ ਅਲਟੀਮੇਟਲੀ ਇਹਨਾਂ ਨੇ ਇੱਕੋ ਗੱਲ ਕਹੀ ਆ ਸਾਰੀਆਂ ਪਾਰਟੀਆਂ ਨੂੰ ਵੀ ਤੁਸੀਂ ਕਿਸਾਨਾਂ ਦੀ ਹਮਾਇਤ ਵਿੱਚ ਉਤਰ ਕੇ ਆਓ, ਤੇ ਅਸੀਂ ਪਹਿਲ ਕੀਤੀ ਹੈ, ਅਸੀਂ ਪਹਿਲ ਕਰਨ ਜਾ ਰਹੇ ਹਾਂ, 17 ਤਰੀਕ ਨੂੰ ਉੱਥੇ ਧਰਨਾ ਦੇਣ ਜਾ ਰਹੇ ਹਾਂ, ਅਸੀਂ ਦਿੱਲੀ ਦਾ ਘਿਰਾਓ ਕਰਨ ਜਾ ਰਹੇ ਹਾਂ, ਔਰ ਇਹਨਾਂ ਦੇ ਹਮਾਇਤ 'ਚ ਜਾ ਰਹੇ ਹਾਂ ਅਸੀਂ, ਕਿਸੇ ਹੋਰ ਦੀ ਨਹੀਂ ਜਾ ਰਹੇ ਹੈਗੇ। ਔਰ ਸਾਡੇ ਤੋਂ ਸਵਾਇ ਦੱਸੋ ਕਿਹੜੀ ਪਾਰਟੀ ਅੱਗੇ ਹੋ ਕੇ ਆਈ ਹੈ? ਕਿਸਾਨ ਤੁਰੂਗਾ ਤੁਹਾਡੇ ਨਾਲ? ਦੇਖੋ ਕਿਸਾਨ ਹੀ ਨੇ ਜਿਹੜੇ ਜਾ ਰਹੇ ਨੇ, ਸਾਈਂ ਕਿਹੜਾ ਕੋਈ ਹੋਰ ਬਾਹਰੋਂ ਲੈ ਕੇ ਆਏ ਬੰਦੇ? ਜਿਹੜੇ ਪੰਜਾਬ ਦੇ ਵਿੱਚ ਕਿਸਾਨ ਨੇ, ਮੈਕਸਿਮ ਜਿਹੜੀ ਪਾਪੂਲੇਸ਼ਨ ਹੈ ਕਿਸਾਨਾਂ ਦੀ ਹੈ, ਤੇ ਉਹਨਾਂ ਨੇ ਹੀ ਜਾਣਾ ਉੱਥੇ, ਕੋਈ ਬਾਹਰੋਂ ਤੇ ਆਉਣਾ ਹੀ ਨਹੀਂ, ਕਿਤੇ ਵੀ ਅਸੀਂ ਕੋਈ ਹੋਰ ਫਰਦੇ ਫੜ ਕੇ ਲੈ ਆਉਣੇ ਆ। ਕਿਸਾਨਾਂ ਨੇ ਹੀ ਪਿੰਡਾਂ ਦੇ ਵਿੱਚੋਂ ਦੀ ਬੱਸਾਂ ਤੇ ਟਰੱਕਾਂ ਤੇ ਟਰਾਲੀਆਂ ਤੇ ਚੜ੍ਹ ਕੇ ਉੱਥੇ ਜਾਣਾ ਹੈ ਔਰ ਧਰਨਾ ਦੇਣਾ ਜਾ ਕੇ। ਮਿਸਟਰ ਸਿੱਧੂ ਕਹਿੰਦੇ ਬੰਦ ਪਾਰਲੀਮੈਂਟ ਘੇਰ ਰਹੇ ਹੋ ਤੁਸੀਂ, ਔਰ ਮਿਸਟਰ ਸਿੱਧੂ ਨੂੰ ਪੁੱਛਣਾ ਤੁਸੀਂ ਵੀ, ਮਿਸਟਰ ਸਿੱਧੂ ਅੱਜ ਜਿਹੜੇ ਕਰਕੇ ਗਏ ਹੈ ਸਵਾਲਾਂ ਜਵਾਬ ਦਿੰਦੇ, ਭੱਜੇ ਕਾਹਦੇ ਲਈ? ਤੇ 15 ਦਿਨਾਂ ਤੋਂ ਜਿਹੜਾ ਸਮਾਧੀ 'ਚ ਬੈਠੇ ਸੀ ਕਿਉਂ ਬੈਠੇ ਹੋਏ ਸੀਗੇ? ਕਿਉਂਕਿ ਅੱਜ ਉਹਨਾਂ ਦੇ ਕੋਲ ਬੋਲਣ ਵਾਸਤੇ ਕੁਝ ਹੈ ਨਹੀਂ, ਉਹਨਾਂ ਦੇ ਸਲਾਹਕਾਰ ਵੀ ਪਤਾ ਨਹੀਂ ਕਿੱਥੇ ਸੌਂ ਗਏ ਨੇ, ਜਿਹੜੇ ਉਹਨਾਂ 4-5 ਲਾਏ ਸੀਗੇ। ਜੇ ਉਹ ਸਲਾਹਕਾਰ ਚੰਗੀ ਸਲਾਹ ਦਿੰਦੇ ਤੇ ਮੈਨੂੰ ਲੱਗਦਾ ਵੀ ਆਪਾਂ ਛਿੱਤਰੋ ਛਿੱਤਰੀ ਨਾ ਹੁੰਦੇ ਇਹ ਲੋਕ, ਜਿਸ ਤਰ੍ਹਾਂ ਕੈਪਟਨ ਨਾਲ ਛਿੱਤਰੋ ਛਿੱਤਰੀ ਹੁੰਦੇ ਫਿਰਦੇ ਆ ਤੇ ਬਾਕੀਆਂ ਨਾਲ ਤੁਰੇ ਫਿਰਦੇ ਨੇ। ਜੇ ਥੋੜ੍ਹਾ ਜਿਹਾ ਸਿਆਣਾ ਆਪਣਾ ਚੱਲਦੇ ਤਾਂ ਅੱਜ ਉਹ ਵੀ ਸੀਟਾਂ ਜਿਹੜੀਆਂ ਅਨਾਊਂਸ ਕਰਦੇ ਫਿਰਦੇ ਹੁੰਦੇ। ਠੀਕ, ਰਾਣਾ ਚਹਿਲ, ਤੁਸੀਂ ਵੀ 17 ਤਰੀਕ ਨੂੰ ਜਿਹੜਾ ਅਕਾਲੀ ਦਲ ਨੇ ਅਨਾਊਂਸ ਕੀਤਾ ਕਾਲਾ ਦਿਵਸ, ਤੁਸੀਂ ਵੀ ਇਹਨਾਂ ਨਾਲ ਹੋ ਰਾਣਾ ਚਹਿਲ? ਨਹੀਂ ਨਹੀਂ, ਇਹ ਤਾਂ ਜੀ ਮੇਰੀ ਗੱਲ ਸੁਣੋ KP ਸਾਹਿਬ, ਜੋ ਇਹਨਾਂ ਨੂੰ ਪਿੰਡਾਂ ਦੇ ਵਿੱਚ ਰੈਲੀਆਂ ਕਰਨ ਤੋਂ ਜਾਂ ਹੋਰ ਗੱਲਾਂ ਤੋਂ ਰੋਕ ਦਿੱਤਾ, ਇਹਨਾਂ ਦਾ ਤਾਂ ਮੁੱਖ ਏਜੰਡਾ ਆਪਦਾ ਉੱਥੇ ਹੈਗਾ, ਇਹਨਾਂ ਨੇ ਤਾਂ ਆਪਦਾ ਉੱਥੇ ਕਾਂਗਰਸ ਨੂੰ ਭੰਡਣਾ, ਹੋਰ ਪਾਰਟੀਆਂ ਨੂੰ ਭੰਡਣਾ, ਬੇਸਿਕਲੀ ਪੋਲੀਟੀਕਲ ਪ੍ਰੋਗਰਾਮ ਹੀ ਹੈ, ਕੋਈ ਕਿਸਾਨਾਂ ਦਾ ਨਹੀਂ। ਜੇ ਕਿਸਾਨਾਂ ਦਾ ਪ੍ਰੋਗਰਾਮ ਇੱਥੇ ਕਿਹੜੇ ਸੋਲੇ ਗਾ ਰਿਹਾ ਸੀਗਾ? ਸਿੱਧੂ ਕਿਹੜੇ ਸੋਲੇ ਗਾ ਕੇ ਗਿਆ ਅੱਜ? ਭੰਡਾਈ ਸੀ ਉਹ ਵੀ ਹਰਜੀਤ ਬੁੱਲਾ, ਮੈਂ ਭੰਡਾ ਨਹੀਂ ਨਹੀਂ ਉਹ ਕਿਹੜਾ ਸੋਲੇ ਗਾਉਂਦਾ ਸੀ ਹਰਜੀਤ ਬੁੱਲਾ? ਦੇਖ ਉਹ ਕਿਹੜਾ ਵੀ ਆਪਣੀਆਂ ਪ੍ਰਾਪਤੀਆਂ ਦੱਸ ਗਿਆ ਇੱਥੇ ਪਾਰਟੀ ਦੀਆਂ? ਇੱਕ ਮਿੰਟ ਹਰਜੀਤ ਬੁੱਲਾ, 4.5 ਸਾਲ ਦੀਆਂ ਪ੍ਰਾਪਤੀਆਂ ਦੱਸ ਕੇ ਗਏ ਹੋ? ਇੱਕ ਮਿੰਟ ਹਰਜੀਤ ਬੁੱਲਾ, ਹਰਜੀਤ ਬੁੱਲਾ ਇੱਕ ਮਿੰਟ, ਹਾਂ ਰਾਣਾ ਚਹਿਲ ਬੋਲੋ ਬੋਲੋ। ਉਹ ਵੀ ਭੁੱਲਰ ਸਾਹਿਬ ਤੁਸੀਂ ਹੈਗੇ ਆ, ਜਦੋਂ BJP ਦੇ ਪ੍ਰਵਕਤਾ ਸੀ, ਬੇਲ ਆਈ ਸੀ,
ਤੁਸੀਂ ਕਹਿੰਦੇ ਸੀ ਵੀ ਸੁਖਬੀਰ ਸਿੰਘ ਬਾਦਲ ਆ ਦੇਖੋ ਜੀ ਬੋਲਦਾ ਫਾਇਦੇ ਦੱਸਦਾ ਤੇ ਲੋਕ ਸਾਨੂੰ ਐਵੇਂ ਘੇਰੀ ਜਾਂਦੇ ਆ ਅੱਜ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਸੁਣੇ ਕਹੋਗੇ ਕਿ ਜੋ ਸਿੱਧੂ ਕਿਹੜੀਆਂ ਪ੍ਰਾਪਤੀਆਂ ਦੱਸ ਗਿਆ 10 ਮਿੰਟ ਦੇ ਵਿੱਚ ਇੱਕ ਮਿੰਟ ਆ ਰਹੀ ਕਿਹੜੀਆਂ ਪ੍ਰਾਪਤੀਆਂ ਦੱਸ ਕੇ ਗੱਲ ਸੁਣ ਰਹੀ ਆ ਰਾਣਾ ਚੜ ਬੋਲੋ ਸਾਹਿਬ ਪੰਡਤ ਤੁਹਾਡੇ ਕੋਲ ਹੈ ਕੀ ਹਰਜੀਤ ਬੋਲੋ ਇੱਕ ਮਿੰਟ ਰਾਣਾ ਚੜ ਬੋਲੋ ਕੇਪੀ ਸਾਹਿਬ ਗੱਲ ਇਹ ਆ ਵੀ ਸਾਨੂੰ ਜੋ ਏਜੰਡਾ ਕਿਸਾਨ ਯੂਨੀਅਨਸ ਦੇਣਗੀਆਂ ਅਸੀਂ ਉਸ ਏਜੰਡੇ ਤਹਿਤ ਇਹਨਾਂ ਦੇ ਨਾਲ ਉਹਨਾਂ ਪ੍ਰੋਗਰਾਮਾਂ ਨੂੰ ਉਲੀਕ ਕੇ ਜਿਵੇਂ ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਜੋ ਅਸਲ ਕਿਸਾਨ ਆ ਪੰਜਾਬ ਦਾ ਅੱਜ ਫਿਰ ਮੈਂ ਤੁਹਾਨੂੰ ਗੱਲ ਕਰਦਾ ਨਾ ਜੋ ਅਸਲ ਕਿਸਾਨ ਆ ਉਹ ਲੰਬੀ ਹਲਕੇ ਦੇ ਪਿੰਡਾਂ ਤੋਂ ਟਰੈਲੀਆਂ ਦੇ ਚੱਕ ਕੇ ਜਾਂਦਾ ਉਹ ਆਲਰੇਡੀ ਰਾਣਾ ਚੱਲ ਕਿਸਾਨ ਯੂਨੀਅਨ ਨੇ ਏਜੰਡਾ ਦਿੱਤਾ ਹੋਇਆ ਹੈ ਕਿ ਜਾਓ ਤੁਸੀਂ ਵਿਧਾਇਕ ਮੈਂਬਰ ਪਾਰਲੀਮੈਂਟ ਸਾਰੇ ਜਾਓ ਦਿੱਲੀ ਉਹਨਾਂ ਦਾ ਏਜੰਡਾ ਦਿੱਤਾ ਹੋਇਆ ਤੁਸੀਂ ਕਿੱਥੇ ਮੰਨਦੇ ਪਏ ਉਹਨਾਂ ਦੀ ਤੁਸੀਂ ਤਾਂ ਆਪਦੀ ਬਣਾਉਣ ਨੂੰ ਫਿਰਦੇ ਹੋ ਭਾਈ ਤੁਸੀਂ ਇੱਥੋਂ ਜਾਓ ਮੇਰੀ ਗੱਲ ਸੁਣੋ ਜਿਹੜਾ ਉਹਨਾਂ ਨੇ ਏਜੰਡਾ ਦਿੱਤਾ ਉਹਨਾਂ ਨੇ ਇਹ ਗੱਲ ਕੀਤਾ ਵੀ ਸਾਰੇ ਹੋ ਕੇ ਇਕੱਠੇ ਹੋ ਕੇ ਇਕਮੁੱਠ ਹੋ ਕੇ ਭਾਈ ਇਹ ਜਾ ਕੇ ਪ੍ਰਧਾਨ ਮੰਤਰੀ ਨਾਲ ਜਾਂ ਉੱਥੇ ਪੈਰਵਾਈ ਕਰੋ ਉਹਨਾਂ ਨੇ ਆ ਕਾਲਾ ਦਿਵਸ ਮਨਾਉਣ ਦੀ ਗੱਲ ਨਹੀਂ ਕੀਤੀ ਜਿੱਥੇ ਅਸੀਂ ਕਾਲੇ ਦਿਵਸ ਦੇ ਨਾਲ ਕਰਦੇ ਉਹ ਜਾਂਦੇ ਉੱਥੇ ਉਹ ਕਹਿਣ ਪੰਜਾਬ ਦੇ ਲੋਕਾਂ ਨੂੰ ਸਾਰੇ ਇੱਕ ਗੱਲ ਦੇ ਜਾਣੂ ਆ ਅਸਲ ਕਿਸਾਨ ਉਹੀ ਕਿਸਾਨ ਆ ਜਿਹੜੇ ਉੱਥੇ ਬੈਠੇ ਆ ਸੁਖਬੀਰ ਦੀਆਂ ਟਰਾਲੀਆਂ ਤੇ ਸੰਤਰੀ ਰੰਗ ਵਾਲੇ ਝੰਡਿਆਂ ਦੇ ਹੇਠ ਕੋਈ ਕਿਸਾਨ ਨਹੀਂ ਜਾਂਦਾ ਉਹ ਉਹੀ ਵਰਕਰ ਆ ਜਿਹੜੇ ਸੂਈ ਵਾਲੇ 100 ਮੋਟਰਸਾਈਕਲ ਠੀਕ ਹੈ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ ਸਵਾਲ ਇਹ ਹੈਗਾ ਜਿਹੜੀਆਂ ਸਿਆਸੀ ਧਿਰਾਂ ਇੱਥੇ ਬਹਿ ਕੇ ਬਿਆਨਬਾਜ਼ੀਆਂ ਕਰਦੀਆਂ ਪਈਆਂ ਮਸਲਾ ਕੇਂਦਰ ਦਾ ਮਸਲਾ ਦਿੱਲੀ ਦਾ ਇੱਥੇ ਬਹਿ ਕੇ ਜਿਹੜੀ ਸਿਆਸਤ ਕਰਦੀ ਇਹਦੇ ਵਿੱਚ ਸਿਰਫ 2022 ਦੇ ਏਜੰਡੇ ਦੀ ਤਸਵੀਰ ਨਜ਼ਰ ਆਉਂਦੀ ਹੈ ਸੁਹਿਰਦਤਾ ਉਹ ਨਜ਼ਰ ਨਹੀਂ ਆ ਰਹੀ ਜਿਹੜਾ ਕਿਸਾਨ ਅੰਦੋਲਨ ਮੰਗ ਕਰਦਾ ਪਿਆ ਕਿ ਜੇ ਤੁਸੀਂ ਸਾਡੇ ਸੱਚੇ ਹਿਤੈਸ਼ੀ ਹੋ ਤਾਂ ਜਾਓ ਉੱਥੇ ਪ੍ਰਧਾਨ ਮੰਤਰੀ ਦਾ ਘਰ ਘੇਰੋ ਪਾਰਲੀਮੈਂਟ ਦਾ ਘਿਰਾਓ ਕਰੋ ਵਿਧਾਇਕ MP ਸਾਰੇ ਜਾਓ ਸਰਬ ਪਾਰਟੀ ਵਫਦ ਜਾ ਕੇ ਮਿਲੋ ਉਸ ਗੱਲ 'ਤੇ ਉਸ ਏਜੰਡੇ 'ਤੇ ਕਿਉਂ ਨਹੀਂ ਆ ਰਹੇ ਸਿੱਧੂ ਸਾਹਿਬ ਨੇ ਉਸ ਮੁੱਦੇ ਦਾ ਜਵਾਬ ਕਿਉਂ ਨਹੀਂ ਦਿੱਤਾ ਸਵਾਲ ਤਾਂ ਇਹੀ ਹੈ ਕਿਉਂ ਨਹੀਂ ਉਸ ਮੁੱਦੇ 'ਤੇ ਆਪਦੀ ਪਾਰਟੀ ਦੀ ਰਾਏ ਆ ਜਿਹੜੀ ਸਾਰਾ ਸਾਹਮਣੇ ਰੱਖੀ ਇਹ ਵੀ ਸਵਾਲ ਆ ਵਾਪਸ ਆ ਰਿਹਾ ਇਹ ਬਾਦਲਾਂ ਤੋਂ ਸੇਧ ਲੈ ਕੇ ਸੈਂਟਰ ਦੀ ਸਰਕਾਰ ਨੇ ਬਣਾਏ ਜੁੜਵਾਂ ਭਾਈ ਨੇ ਫੋਟੋ ਸਟੈਟ ਕਾਪੀ ਇਹੀ ਲੈ ਕੇ ਗਏ ਇਹਨਾਂ ਨੇ ਪਾਸ ਮੁੱਢ ਪੰਨਿਆ ਇਹਨਾਂ ਨੇ ਕਿਸਾਨੀ ਮਾਰਨ ਦਾ ਪੰਜਾਬ ਤੋਂ ਦਿੱਲੀ ਦਾ ਕਿਸਾਨਾਂ ਸਹਾਰੇ ਕਿਹੜੀ ਨਹੀਂ ਰੱਖਣ 'ਚ ਰੁੱਝੀ ਸਿਆਸਤ ਹਰਨੇਕ ਸਿੰਘ ਮਹਿਮਾ ਤੁਸੀਂ ਜਿਹੜਾ ਏਜੰਡਾ ਇਹਨਾਂ ਦੇ ਅੱਗੇ ਰੱਖਿਆ ਸਿਆਸੀ ਧਿਰਾਂ ਦੇ ਵੀ ਜਾਓ ਦਿੱਲੀ ਘੇਰੋ ਜਾ ਕੇ ਇਹ ਉਸ ਏਜੰਡੇ 'ਤੇ ਕਿਉਂ ਨਹੀਂ ਆ ਰਹੀਆਂ ਸਾਰੀਆਂ ਧਿਰਾਂ ਹਰਨੇਕ ਸਿੰਘ ਮੈਂ ਫਿਰ ਉਹੀ ਗੱਲ ਕਹਿ ਦਿਆਂ ਕਿ ਵਾਰ ਵਾਰ ਇਹ ਗੱਲ ਕਹਿਣਾ ਕਿ ਸਾਨੂੰ ਏਜੰਡਾ ਦੇਣ ਪਾਰਟੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਨੇ ਅਸੀਂ ਸੰਯੁਕਤ ਮੋਰਚੇ ਵੱਲੋਂ ਇਹ ਕਿ ਵੀ ਤੁਹਾਡੀ ਗੱਲ ਠੀਕ ਹੈ ਐਲਾਨ ਕਰ ਚੁੱਕੇ ਹਾਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਸਰਬ ਪਾਰਟੀ ਵਫਦ ਵਾਲੀ ਗੱਲ ਹੈ ਉਹ ਅਸੀਂ ਕਰ ਚੁੱਕੇ ਹਾਂ ਉਹਦੇ ਤੇ ਇਹਨਾਂ ਸਾਰੀਆਂ ਧਿਰਾਂ ਦੀ ਆਪਸ ਦੇ ਵਿੱਚ ਹੀ ਸਹਿਮਤੀ ਨਹੀਂ ਬਣਦੀ ਪਈ ਚਲੋ ਨਹੀਂ ਬਣਦੀ ਵੱਖਰੀ ਗੱਲ ਹੈ ਜਿਹੜਾ ਇੱਕ ਤਾਂ ਇਹ ਕਹਿ ਰਹੇ ਨੇ ਕਿ 17 ਤਰੀਕ ਨੂੰ ਇਹ ਜਾ ਰਹੇ ਨੇ ਕਾਲਾ ਦਿਵਸ ਮਨਾਉਣ ਲਈ ਅਸੀਂ ਇਹਨਾਂ ਨੂੰ ਇਹ ਗੱਲ ਪਹਿਲਾਂ ਕਹਿ ਬੈਠੇ ਹਾਂ ਕਿ ਤੁਸੀਂ ਵਾਰ ਵਾਰ ਸਾਨੂੰ ਇਹ ਜਿਤਾਉਂਦੇ ਜੇ ਕਿ ਉਹਨਾਂ ਕਿਸਾਨ ਐਜੀਟੇਸ਼ਨ 'ਚ ਦਿੱਲੀ 'ਚ ਵੀ ਸਾਡੇ ਅਕਾਲੀ ਤੇ ਕਾਂਗਰਸੀ ਵਰਕਰ ਬੈਠੇ ਹੋਏ ਨੇ ਕਾਂਗਰਸ ਕਹਿੰਦੀ ਸਾਡੇ ਵਰਕਰ ਬੈਠੇ ਨੇ ਅਕਾਲੀ ਕਹਿੰਦੇ ਸਾਡੇ ਵਰਕਰ ਬੈਠੇ ਨੇ ਆਮ ਆਦਮੀ ਪਾਰਟੀ ਕਹਿੰਦੀ ਸਾਡੇ ਵਰਕਰ ਬੈਠੇ ਨੇ ਚਲੋ ਇਹ ਗੱਲ ਆਪੋ ਆਪਣੀ ਰੱਖ ਰਹੇ ਨੇ ਕਿ ਸਾਡੇ ਵਰਕਰ ਬੈਠੇ ਨੇ ਜਦੋਂ ਕਿ ਅਸੀਂ ਇਹਨਾਂ ਨੂੰ ਕਹਿੰਦੇ ਪਏ ਹਾਂ ਕਿ ਸੰਯੁਕਤ ਮੋਰਚੇ ਨੇ 4 ਜਿਹੜੇ ਬਾਰਡਰ ਨੇ ਉਹ ਘੇਰ ਕੇ ਬੈਠੇ ਹੋਏ ਨੇ 5, 6, 7, 10 ਸਾਰੇ ਬਾਰਡਰ ਖੁੱਲੇ ਨੇ ਜਿਹੜਾ ਵੀ ਕੋਈ ਪਾਰਟੀ ਪੋਲੀਟੀਕਲ ਪਾਰਟੀ ਕੋਈ ਹੋਰ ਧਿਰ ਇਹਨਾਂ ਕਾਨੂੰਨਾਂ ਦੇ ਖਿਲਾਫ ਲੜਨਾ ਚਾਹੁੰਦੀ ਏ ਉਹ ਸੰਯੁਕਤ ਮੋਰਚੇ ਦੀ ਤਰਜ਼ ਤੇ ਸਾਡੇ ਤੋਂ ਬਾਅਦ 5ਵਾਂ ਬਾਰਡਰ ਘੇਰੇ ਤੇ ਬੈਠੇ ਉੱਥੇ ਉਦੋਂ ਅਗਲੀ ਧਿਰ ਨੇ ਆਉਣਾ ਉਹ 6ਵਾਂ ਬਾਰਡਰ ਘੇਰਨ ਤੇ ਬੈਠਣ ਉੱਥੇ ਪਾਰਲੀਮੈਂਟ ਦਾ ਘਿਰਾਓ ਕਰਨ PM ਦਫ਼ਤਰ ਦਾ ਘਿਰਾਓ ਕਰਨ ਪਰ ਨਾ ਵੇਖੋ ਕਿਸੇ ਨੇ ਪਾਰਲੀਮੈਂਟ ਦਾ ਘਿਰਾਓ ਕਰਨਾ ਨਾ PM ਦਫ਼ਤਰ ਦਾ ਕਰਨਾ ਨਾ ਕਿਸੇ ਨੇ ਬਾਰਡਰ ਘੇਰਨਾ ਹੈ ਕਿਉਂ ਕਿਉਂਕਿ ਨਾ ਇਹਨਾਂ ਦੇ ਕੋਲ ਇਹੋ ਜਿਹੀ ਕੋਈ ਫੋਰਸ ਹੈਗੀ ਏ ਕਿ ਜਿਹੜੀ ਇਹਨਾਂ ਕਾਨੂੰਨਾਂ ਤੇ ਦਿਨ ਰਾਤ ਭੁੱਖੇ ਧਰਿਆਏ ਬਹਿ ਕੇ ਉੱਥੇ ਲੜ ਸਕੇ ਕੋਈ ਫੋਰਸ ਨਹੀਂ ਹੈਗੀ ਇਹਨਾਂ ਕੋਲ ਇਹਨਾਂ ਦੀ ਫੋਰਸ ਹੋਏ ਜਿਹੜੀ ਸ਼ਾਮ ਨੂੰ ਅਧੀਆ ਪਾਲਦੀ ਏ ਸ਼ਾਮ ਨੂੰ ਕੋਈ ਪਾਈਆ ਪੋਸਟ ਪਾਲਦੀ ਏ ਇਹਨਾਂ ਕੋਲ ਇੰਨੀ ਤਾਕਤ ਨਹੀਂ ਤੁਸੀਂ ਬਹੁਤ ਗੰਭੀਰ ਇਲਜ਼ਾਮ ਲਗਾ ਰਹੇ ਹੋ ਇਹ ਇਲਜ਼ਾਮ ਹੈ ਹਰਿਆਣੇ ਦੇ ਵਿੱਚੋਂ ਕਿਸਾਨ ਅੰਦੋਲਨ ਤੇ ਵੀ ਲੱਗਿਆ ਮੈਂ ਉਸ ਉਹਦਾ ਡਿਬੇਟ ਨਹੀਂ ਲੈ ਕੇ ਜਾਣਾ ਚਾਹੁੰਦਾ ਸੀ ਪਰ ਤੁਸੀਂ ਲੈ ਗਏ ਹੋ ਹਰਨੇਕ ਸਿੰਘ ਮੇਰੀ ਗੱਲ ਮੈਨੂੰ ਗੱਲ ਕਰ ਲੈਂਦੇ ਹੋ ਮੈਂ ਵੇਖੋ ਜੀ ਮੈਂ ਜਿਹੜੀ ਗੱਲ ਕਵਾਂਗਾ ਜ਼ਿੰਮੇਵਾਰੀ ਨਾਲ ਕਵਾਂਗਾ ਕਿਉਂਕਿ ਅਸੀਂ ਇਹਨਾਂ ਪਿੰਡਾਂ ਦੇ ਜੰਪ ਵਾਲਾ ਇਹਨਾਂ ਪਾਰਟੀਆਂ ਦਾ ਪ੍ਰੈਕਟਿਸ ਵੇਖੀ ਹੋਈ ਏ ਮੈਂ ਇੱਕ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਮੈਂ ਇਹਨਾਂ ਨੂੰ ਕੀ ਕਵਾਂ ਮੈਂ ਚੈਲੰਜ ਕਰਦਾ ਆ ਕਿ ਤੁਸੀਂ ਕੋਈ ਵੀ ਇੱਕ ਬਾਰਡਰ ਘੇਰ ਕੇ 200 ਬੰਦਾ ਉਸ ਬਾਰਡਰ ਤੇ 2 ਮਹੀਨੇ ਬਿਠਾ ਕੇ
दिखा दिओ तुहानू मन जाइए तुसीं एक महीना पंजाह बंदे नहीं बिठा सकदे तुहाडे कोल सारे पंजाब च इहो जी फोर्स नहीं हैगी हरजीत भुल्लर तैयार हो कुछ करके दिखाओ अज श्रोमणी अकाली दल अगर उत्थे घराओ करन जा रहा पार्लीमेंट का तुहानू तो सगो साडा साथ देना चाहिए भी हाँ तुम एक शलांघा जो काम कर रहे हो बाकी पार्टियां ते बैठियां ने दूजी गल तुम जिहड़ा तोहमतबाजी कर रहे हो शराब पीण वाले पौए पीण वाले ये उत्थों ही बड़िया फोटो आईया सी बड़िया वीडियो चलिया सी मैं उस डिबेट जाना नहीं चाहता हरनेक सिंह जी और जिहड़े लोगों के उत्ते तोहमतां ला रहे हो भी उन्हां पिंडां चों ही ने ਉੱਥੋਂ ਹੀ ਆਉਣੇ ਉਹ ਲੋਕ ਬਾਹਰ ਆਉਣੀ ਹੋਣੇ ਕਿਤੇ ਬਲੈਤੋਂ ਉਹ ਪਾਕਿਸਤਾਨ ਨੂੰ ਅਫਗਾਨਿਸਤਾਨ ਨੂੰ ਨਹੀਂ ਆਉਣੇ ਪੰਜਾਬ ਚੋਂ ਹੀ ਜਾਣੇ ਜਿਹੜੇ ਕਾਰਜਕਰਤਾ ਕਿਸਾਨ ਵੀ ਨੇ ਨਾਲ ਇਸ ਗੱਲ ਨੂੰ ਨਾ ਭੁੱਲੋ ਤੁਸੀਂ ਪੁੱਲਰ ਸਾਹਿਬ ਇਹਦਾ ਮਤਲਬ ਤੁਸੀਂ ਮਿਸਟਰ ਧਨਖੜ ਦੇ ਬਿਆਨ ਨੂੰ ਜਸਟੀਫਾਈ ਕਰ ਰਹੇ ਹੋ ਮੈਂ ਕਿਹੜੀ ਚੀਜ਼ ਮਿਸਟਰ ਧਨਖੜੇ ਕਹਿੰਦੇ ਆ ਕਿਸਾਨ ਨੂੰ ਲੱਗਦਾ ਮੈਂ ਜਸਟੀਫਾਈ ਨਹੀਂ ਕਰਦਾ ਉਹ ਕਹਿੰਦੇ ਕਿਸਾਨ ਨੂੰ ਲੱਗਦਾ ਕਿ ਹਰਿਆਣਾ ਕਿਸੇ ਗੁਨਾਹ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਵੀ ਵਰਕਰ ਉੱਠ ਕੇ ਜਾਏਗਾ ਪਿੰਡਾਂ ਦੇ ਵਿੱਚੋਂ ਉਹ ਵੀ ਕਿਸਾਨ ਹੈ ਉਹ ਕੋਈ ਪਾਕਿਸਤਾਨ ਨੂੰ ਅਫਗਾਨਿਸਤਾਨ ਨੂੰ ਨਹੀਂ ਆਉਣੇ ਇੱਕ ਮਿੰਟ ਔਰ ਜਿਹੜਾ ਕੰਮ ਕਰਨ ਜਾ ਰਹੇ ਹੈ ਉਹਨੂੰ ਸ਼ਲਾਘਾ ਵੀ ਕਰਨੀ ਚਾਹੀਦੀ ਹੈ ਕੱਲਾ ਤੋਮਤਬਾਜੀ ਨਹੀਂ ਕਰ ਦੇਣੀ ਚਾਹੀਦੀ ਔਰ ਤੁਸੀਂ ਬਹੁਤ ਵੱਡੇ ਕੋਈ ਉਹ ਨਹੀਂ ਹੋ ਗਏ ਹੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਧਰਨੇ ਦਿੱਤੇ ਹੈ ਧਰਮ ਜੀ ਯੁੱਧ ਧਰਨੇ ਦਿੱਤੇ ਹੈ ਤੁਸੀਂ ਆ ਜੋ ਸਾਰੀ ਚੀਜ਼ਾਂ ਭੁੱਲ ਗਏ ਜਿਹਨਾਂ ਚੀਜ਼ਾਂ ਨਾਲ ਲੜਾਈ ਕਰ ਲੜਦੇ ਨੇ ਸਾਰੇ ਲੋਕ ਇਸ ਕਰਕੇ ਤੁਸੀਂ ਕੱਲਾ ਸਾਰੀ ਚੀਜ਼ਾਂ ਧੋ ਕੇ ਆਪਣੇ ਆਪ ਨੂੰ ਵੱਡਾ ਕਰਨ ਦੀ ਕੋਸ਼ਿਸ਼ ਨਾ ਕਰੋ ਠੀਕ ਹਰਜੀਤ ਭੁੱਲਰ ਦੂਜੇ ਪਾਸੇ ਹਰਜੀਤ ਭੁੱਲਰ ਦੂਜੇ ਪਾਸੇ ਮੈਂ ਰਾਣਾ ਜੀ ਨੂੰ ਇਹ ਪੁੱਛਣਾ ਚਾਹੁੰਦਾ ਹੈ ਅੱਜ ਸਿੱਧੂ ਸਾਹਿਬ ਆਏ ਸੀ ਸ਼ਲਾਘਾ ਕਰਦੇ ਜੇ ਅੱਜ ਅਨਾਉਂਸ ਕਰਦੇ ਵੀ ਕਿਸਾਨਾਂ ਵਸਿਆ ਫਲਾਣਾ ਧਰਨਾ ਦੇਣ ਜਾ ਰਹੇ ਆ ਜਾਂ ਸਾਡਾ ਪ੍ਰੋਗਰਾਮ ਲੈ ਕੇ ਆਏ ਆ ਬਜਾਏ ਇਹਦੇ ਵੀ ਡਰਾਮਾ ਰਚਣ ਦੇ ਇੱਕ ਮਿੰਟ ਰਾਣਾ ਚੱਲ ਇੱਕ ਮਿੰਟ ਆ ਰਿਹਾ ਕੁਲਦੀਪ ਧਾਲੀਵਾਲ ਮਿਸਟਰ ਧਨਖੜੇ ਕਹਿੰਦੇ ਆ ਕਿ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਹਰਿਆਣੇ 'ਚ ਨਸ਼ਾ ਫੈਲ ਰਿਹਾ ਤੁਸੀਂ ਵੈਲਕਮ ਕਰਦੇ ਹੋ ਉਹਨਾਂ ਦੀ ਸਟੇਟਮੈਂਟ ਦਾ ਕੁਲਦੀਪ ਧਾਲੀਵਾਲ ਦੇਖੋ ਇਹ ਉਹਨਾਂ ਦੀ ਪਰਸਨਲ ਸਟੇਟਮੈਂਟ ਉਹਨਾਂ ਦੇ ਆਪਦੇ ਰਾਜ ਵਾਸਤੇ ਹੈ ਅਸੀਂ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਸ ਸੰਦਰਭ ਦੇ ਵਿੱਚ ਦਿੱਤੀ ਹੈ ਸਰ ਰਾਜ ਇੱਕ ਮਿੰਟ ਕੁਲਦੀਪ ਧਾਲੀਵਾਲ ਜੇ ਰਾਜ ਵਾਸਤੇ ਤੁਸੀਂ ਇੱਕ ਮਿੰਟ ਕੁਲਦੀਪ ਧਾਲੀਵਾਲ ਕੱਲਾ ਰਾਜ ਵਾਸਤੇ ਕਹਿ ਕੇ ਜੇ ਤੁਸੀਂ ਸਟੇਟਮੈਂਟ ਤੋਂ ਪੱਲਾ ਝਾੜਨਾ ਗੱਲ ਵੱਖਰੀ ਹੈ ਜੇ ਉਹਨਾਂ ਨੇ ਆਪਦੇ ਰਾਜ ਵਾਸਤੇ ਸਟੇਟਮੈਂਟ ਦਿੱਤੀ ਹੈ ਤਾਂ ਬਹੁਤੇ ਉੱਥੇ ਪੰਜਾਬੀ ਬੈਠੇ ਕਿ ਨਹੀਂ ਬੈਠੇ ਅੰਦੋਲਨ ਦੇ ਵਿੱਚ ਉਹਨਾਂ ਸਾਰੇ ਪੰਜਾਬੀਆਂ ਨੂੰ ਨਿਸ਼ਾਨਾ ਲਗਾਇਆ ਸਣੇ ਤੁਸੀਂ ਹੋ ਕੁਲਦੀਪ ਧਾਲੀਵਾਲ ਸਣੇ ਮੈਂ ਹਾਂ ਸਣੇ ਬਾਕੀ ਹੈ ਸਾਰੇ ਏਪੀ ਐਵੇਂ ਹਰ ਗੱਲ ਆਪਦੇ ਤੇ ਉੱਡਿਆ ਜਾਂਦਾ ਤੀਰ ਲੈ ਲੈਣਾ ਇਹ ਕੋਈ ਇਹ ਬਿਨਾ ਗੱਲ ਦੀ ਉਹ ਗੱਲ ਹੈ ਤਾਂ ਇਹ ਕੁਲਦੀਪ ਧਾਲੀਵਾਲ ਜਿਹੜਾ ਸ਼ਬਦ ਤੁਸੀਂ ਵਰਤ ਰਹੇ ਹੋ ਨਾ ਇੱਕ ਮਿੰਟ ਸਰ ਜਿਹੜਾ ਉੱਡਿਆ ਤੀਰ ਵਾਲਾ ਸ਼ਬਦ ਤੁਸੀਂ ਵਰਤੇ ਪਏ ਕੁਲਦੀਪ ਧਾਲੀਵਾਲ ਇੱਕ ਕਿਸਾਨ ਦੱਸ ਦਿਓ ਸਰ ਜਿਹੜਾ ਤੁਹਾਡੇ ਨਾਲ ਹੈ ਤੁਸੀਂ ਵੀ ਉੱਡਿਆ ਤੀਰ ਹੀ ਲੈ ਲਿਆ ਕੁਲਦੀਪ ਧਾਲੀਵਾਲ ਕਿਸਾਨ ਦੱਸੋ ਕਿਹੜਾ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਪੂਰੀ ਕਰ ਲੈਂਦੋ ਕੇਪੀ ਤੁਸੀਂ ਇੱਕ ਤੁਹਾਡੀ ਬੜੀ ਸਮੱਸਿਆ ਤੁਸੀਂ ਗੱਲ ਨਹੀਂ ਪੂਰੀ ਸਰ ਮੇਰੀ ਤਾਂ ਸਮੱਸਿਆ ਹੈ ਨਾ ਕਿਉਂਕਿ ਮੇਰੀ ਸਮੱਸਿਆ ਕਿਸਾਨ ਹੈ ਤੁਹਾਡੀ ਸਮੱਸਿਆ ਵੋਟਾਂ ਹੈ ਬੋਲੋ ਕੁਲਦੀਪ ਧਾਲੀਵਾਲ ਕੋਈ ਯਾਰ ਹੁਣ ਗੱਲ ਤਾਂ ਰੱਖ ਲੈਂਦੋ ਬੋਲੋ ਕੁਲਦੀਪ ਧਾਲੀਵਾਲ ਬੋਲੋ ਉਹ ਜਿਹੜੇ ਹਰਿਆਣੇ ਦੇ ਮਿਨਿਸਟਰ ਹੈ ਉਹਨਾਂ ਨੇ ਆਪਦੇ ਰਾਜ ਦੀ ਗੱਲ ਕੀਤੀ ਹੈ ਕਿ ਸਾਡੇ ਰਾਜ ਦੇ ਵਿੱਚ ਇਕੱਠ ਹੋ ਰਿਹਾ ਤੇ ਜਿੱਥੇ ਇਕੱਠ ਹੁੰਦਾ ਉੱਥੇ ਭਾਈ ਰੋਕ ਨਸ਼ਾ ਕਰਦੇ ਉਹਦੇ ਵੀਡੀਓ ਵੀ ਵਾਇਰਲ ਹੋਏ ਆ ਉਹ ਅਸੀਂ ਐਵੇਂ ਤੁਸੀਂ ਜਸਟੀਫਾਈ ਕਰਦੇ ਪਏ ਲਾਈ ਜਾਂਦੇ ਆ ਜਸਟੀਫਾਈ ਕਰਦੇ ਨੇ ਸਾਨੂੰ ਕੀ ਉਹਦੇ ਰਿਐਕਟ ਕਰਨ ਦੀ ਲੋੜ ਹੈ ਜਸਟੀਫਾਈ ਕਰਦੇ ਹੋ ਨਾ ਤੁਸੀਂ ਮਿਸ ਧਨਖੜ ਦੇ ਇਸ ਹਰਿਆਣਾ ਭਾਜਪਾ ਦੇ ਪ੍ਰਧਾਨ ਨੇ ਉਹ ਜਸਟੀਫਾਈ ਕਰਦੇ ਹੋ ਨਾ ਸਟੇਟਮੈਂਟ ਨੂੰ ਮੈਨੂੰ ਲੱਗਦਾ ਜਸਟੀਫਿਕੇਸ਼ਨ ਜਿਹਦੇ ਵਿੱਚ ਮੈਂ ਕੌਣ ਉਹਨਾਂ ਨੂੰ ਜਸਟੀਫਾਈ ਕਰਨਾ ਚਲੋ ਅਸੀਂ ਪੰਜਾਬ ਦੇ ਆਗੂ ਕੁਲਦੀਪ ਧਾਲੀਵਾਲ ਵਾਪਸ ਆ ਜਾਊਗਾ ਤੁਹਾਡੇ ਕੋਲ ਹਾਂ ਰਾਣਾ ਚੱਲ ਕੇਪੀ ਸਾਹਿਬ ਪਹਿਲਾਂ ਤਾਂ ਨਾ ਮੈਂ ਗੱਲ ਮੇਰੇ ਜਿਹੜੇ ਬੜੇ ਸਤਿਕਾਰਯੋਗ ਕਿਸਾਨ ਲੀਡਰ ਬੈਠੇ ਆ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਸੀਂ ਸਾਡੀ ਲੜਾਈ ਲੜ ਰਹੇ ਹੋ ਅੱਗੇ ਹੋ ਕੇ ਇਹਦਾ ਮਤਲਬ ਇਹ ਨਹੀਂ ਵੀ ਜਿਹੜੀ ਤੁਸੀਂ ਕੋਈ ਗਲਤ ਗੱਲ ਵੀ ਕਹੋਗੇ ਉਹਨੂੰ ਐਕਸੈਪਟ ਕਰਾਂਗੇ ਅਸੀਂ ਉਹਦੇ ਪਿੱਛੇ ਜੀ ਜੀ ਕਰਾਂਗੇ ਤੁਸੀਂ ਹੁਣ ਨਸ਼ੇ ਵਾਲੀ ਗੱਲ ਕੀਤੀ ਪੌਏ ਵਾਲੀ ਗੱਲ ਕੀਤੀ ਪੋਸਟ ਵਾਲੀ ਗੱਲ ਕੀਤੀ ਤੁਸੀਂ ਮੈਂ ਚੱਲਦਾ ਤੁਹਾਡੇ ਨਾਲ ਮੈਂ ਬਹਿਣਾ ਇਕੱਲੇ ਤੁਹਾਡੇ ਨਾਲ ਹੀ ਬਹਿਣਾ ਮੈਂ ਚੈਲੰਜ ਕਰਦਾ ਮੈਂ ਭੁੱਖਾ ਰਹਿਣਾ ਉੱਥੇ ਤੁਸੀਂ ਮੇਰੇ ਨਾਲ ਬੈਠੋ ਆਓ ਕਿੱਥੇ ਕਹਿੰਦੇ ਹੋ ਮੈਂ ਆਉਣਾ ਹਰੇਕ ਨੂੰ ਇੱਕ ਤੱਕੜੀ ਦੇ ਵਿੱਚ ਨਹੀਂ ਤੁਰਨੀ ਦਾ ਹੁੰਦਾ ਹਰੇਕ ਬੰਦੇ ਨੂੰ ਨਹੀਂ ਕਹੀਦਾ ਕਿਸਾਨ ਤੁਸੀਂ ਗੱਲ ਕਰਦੇ ਹੋ ਇੱਧਰ ਫਿਰੋਜ਼ਪੁਰ ਬੈਲਟ ਵਾਲੇ ਰਹਿਣ ਵਾਲੇ ਪਾਸੇ ਰਹੋ ਮੈਂ ਵੀ ਲੰਬੀ ਏਰੀਏ ਦਾ ਮੈਨੂੰ ਵੀ ਪਤਾ ਕਿਸਾਨ ਯੂਨੀਅਨ ਵਾਲੇ ਪਾਈਆ ਪੋਸਟ ਖਾ ਕੇ ਜਿਹੜੇ ਬੰਦੇ ਉੱਥੇ ਉਹਨਾਂ ਤੋਂ ਵੀ ਨਹੀਂ ਜਾਂਦਾ ਦਾਰੂ ਪੀ ਕੇ ਉਹਨਾਂ ਤੋਂ ਵੀ ਨਹੀਂ ਬੈਠਾ ਜਾਂਦੇ ਤੇ ਤੁਸੀਂ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਹੋ ਵੀ ਮੈਨੂੰ ਪਤਾ ਇਹ ਸ਼ਾਮ ਨੂੰ ਪਊਆ ਭਾਲਦੇ ਆ ਤੇ ਪੋਸਟ ਵਾਲੇ ਬੰਦੇ ਲੀਡਰ ਜਿੰਨੇ ਵੀ ਪਾਰਟੀਆਂ ਵਾਲੇ ਹੈਗੇ ਆ ਸੋ ਤੁਸੀਂ ਮੇਰੇ ਨਾਲ ਬੈਠੋ ਮੈਂ ਤੁਹਾਨੂੰ ਚੈਲੰਜ ਕਰਦਾ ਹੋਰ ਨੂੰ ਨਹੀਂ ਕਰਦਾ ਤੁਹਾਨੂੰ ਮੈਂ ਇਕੱਲਾ ਚੈਲੰਜ ਕਰਦਾ ਆਪਾਂ ਡੀਐਨਏ ਟੈਸਟ ਕਰਾਉਣੇ ਆ ਦੋਨੇ ਜਿਹੜੇ ਜੇ ਪਾਈਆ ਪੋਸਟ ਨਸ਼ਾ ਕੋਈ ਗੱਲ ਆਵੇ
ਤਾਂ ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਊਂਗਾ ਨਹੀਂ ਤੁਸੀਂ ਮੈਨੂੰ ਗੱਲ ਦਾ ਚੈਨਲ ਦੇ ਉੱਪਰ ਜਵਾਬ ਦਿਓ ਰਾਣਾ ਚੱਲ ਇਹ ਤੁਸੀਂ ਇਹਨੂੰ ਨਿੱਜੀ ਕਿਉਂ ਸਮਝ ਰਹੇ ਹੋ ਰਾਣਾ ਚੱਲ ਇੱਕ ਮਿੰਟ ਹਰਜੀਤ ਬੋਲੋ ਹਰਜੀਤ ਬੋਲੋ ਫਟਾਫਟ ਦੇਖੋ ਇਸ ਤਰ੍ਹਾਂ ਹੈ ਕਿ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੇਰੇ ਸਾਹਮਣੇ ਪੈਨਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੁਲਾਰ ਵੀ ਬੈਠੇ ਹੈ ਕਾਂਗਰਸ ਦੇ ਵੀ ਬੈਠੇ ਹੈ ਅਤੇ ਅੱਜ ਹਰਨੇਕ ਸਿੰਘ ਜੀ ਕਿਸਾਨ ਜਿਹੜੇ ਸੰਯੁਕਤ ਮੋਰਚਾ ਉਧਰੋਂ ਬੈਠੇ ਨੇ ਮੈਨੂੰ ਲੱਗਦਾ ਫਿਰ ਤਾਂ ਜਿਹੜੀ ਉੱਡਦਾ ਪੰਜਾਬ ਔਰ ਜਿਹੜਾ ਡਰੱਗਸ ਦੀ ਗੱਲਾਂ ਕਰਕੇ ਕਾਂਗਰਸ ਆਈ ਇੱਥੇ ਔਰ ਅੱਜ ਧੰਕੜ ਸਾਹਿਬ ਨੇ ਉੱਥੋਂ ਗੱਲ ਕਰਤੀ ਔਰ ਇਸੇ ਚੈਨਲ ਦੇ ਥਰੂ ਜਿਹੜੀ ਹੈ ਅੱਜ ਸਾਡੇ ਸੰਯੁਕਤ ਮੋਰਚਾ ਦੇ ਹਰਨੇਕ ਸਿੰਘ ਜੀ ਨੇ ਗੱਲ ਕਰਤੀ ਵੀ ਸ਼ਰਾਬ ਪੀਂਦੇ ਆ ਅਤੇ ਫਲਾਣਾ ਕਰਦੇ ਆ ਪੋਸਟ ਦਿਖਾਉਂਦੇ ਆ ਅਤੇ ਮਤਲਬ ਫਿਰ ਗੱਲ ਤਾਂ ਸਾਰੀ ਠੀਕ ਹੈ ਫਿਰ ਕਾਂਗਰਸ ਠੀਕ ਹੀ ਕਹਿੰਦੀ ਸੀ ਉਦੋਂ ਫਿਰ ਤਾਂ ਮੰਨ ਹੀ ਲਈ ਅਸੀਂ ਮਤਲਬ ਤੁਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਨਸ਼ੇੜੀਆਂ ਦਾ ਪ੍ਰਦੇਸ਼ ਕਿਉਂ ਬਣਾਉਣਾ ਚਾਹੁੰਦੇ ਹੋ ਕਿਉਂ ਦੱਸਣਾ ਚਾਹੁੰਦੇ ਹੋ ਲੋਕਾਂ 'ਚ ਠੀਕ ਹੈ ਮੈਂ ਆ ਰਿਹਾ ਵਾਪਸ ਆ ਰਿਹਾ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਮੈਂ ਆਖਰੀ ਹਿੱਸੇ ਵਿੱਚ ਇੱਕ ਮਿੰਟ ਆਖਰੀ ਹਿੱਸੇ ਵਿੱਚ ਆਊਂਗਾ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਖੇਤੀ ਸੰਕਟ ਲਈ ਜ਼ਿੰਮੇਵਾਰ ਕੌਣ ਹੈ ਇਸ ਖੇਤੀ ਸੰਕਟ ਦੇ ਨਾਲ ਤੁਹਾਡੀ ਜਵਾਨੀ ਕਿਸਾਨੀ ਸਭ ਕੁਝ ਜੁੜਿਆ ਹੋਇਆ ਤੁਹਾਡੀ ਸਿਹਤ ਵੀ ਜੁੜੀ ਹੋਈ ਹੈ ਅਤੇ ਜਦੋਂ ਇਹ ਸਵਾਲ ਸਾਰੇ ਚੁੱਕੇ ਜਾਣ ਤਾਂ ਖੇਤੀ ਅਰਥਚਾਰੇ ਦੇ ਨਾਲ ਇਹ ਸਵਾਲ ਪੰਜਾਬ ਦੀ ਆਰਥਿਕਤਾ ਦੇਸ਼ ਦੀ ਆਰਥਿਕਤਾ ਦੇਸ਼ ਦੀ GDP ਉਹਦੇ ਸਭ 'ਤੇ ਅਸਰ ਪਾਉਂਦੀ ਹੈ ਖੇਤੀ ਸੰਕਟ ਲਈ ਜ਼ਿੰਮੇਵਾਰ ਕੌਣ ਹੈਗਾ ਸਾਡਾ ਸਵਾਲ ਇਹੀ ਹੈ ਮੂਲ ਸਵਾਲ ਅਤੇ ਕਾਰਪੋਰੇਟਸ ਦੇ ਲਈ ਇਹ ਦਰਵਾਜ਼ੇ ਜਿਹੜੇ ਖੋਲ੍ਹੇ ਜਾ ਰਹੇ ਹੈ ਉਸ ਦੇ ਵਿਚਾਲੇ ਸੰਘੀ ਢਾਂਚੇ ਵਾਲਾ ਸਵਾਲ ਕਿੱਥੇ ਖੜ੍ਹਾ ਹੈ ਸਵਾਲ ਇਹੀ ਕਿਉਂਕਿ ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਨਾ ਸੰਘੀ ਢਾਂਚੇ ਦੇ ਸਵਾਲ ਦਾ ਜ਼ਿਕਰ ਹੋ ਰਿਹਾ ਅਤੇ ਨਾ ਇਹ ਖੇਤੀ ਕਾਨੂੰਨਾਂ ਦੇ ਨਾਲ ਫਾਇਦਾ ਕੀ ਹੋਣਾ ਨੁਕਸਾਨ ਕੀ ਹੋਣਾ ਉਹਦਾ ਜ਼ਿਕਰ ਹੋ ਰਿਹਾ ਵਾਪਸ ਆ ਰਿਹਾ ਇਹ ਬਾਦਲਾਂ ਤੋਂ ਸੇਧ ਲੈ ਕੇ ਸੈਂਟਰ ਦੀ ਸਰਕਾਰ ਨੇ ਬਣਾਏ ਜੁੜਵਾਂ ਭਾਈ ਨੇ ਪੰਜਾਬ ਤੋਂ ਦਿੱਲੀ ਤੱਕ ਕਿਸਾਨਾਂ ਸਹਾਰੇ ਕਿਹੜੀ ਨੀਂਹ ਰੱਖਣ 'ਚ ਰੁੱਝੀ ਸਿਆਸਤ ਹਰਨੇਕ ਸਿੰਘ ਮਹਿਮਾ ਸਵਾਲ ਮੈਂ ਖੇਤੀ ਕਾਨੂੰਨਾਂ ਦਾ ਕਰਦਾ ਪਿਆ ਸੀ ਸਵਾਲ ਮੈਂ ਸੰਘੀ ਢਾਂਚੇ ਦਾ ਕਰਦਾ ਸੀ ਫੈਡਰਲ ਸਟਰਕਚਰ ਦਾ ਕਰਦਾ ਪਿਆ ਸੀਗਾ ਇਹਨਾਂ ਸਿਆਸਤਦਾਨਾਂ ਦੇ ਇਲਜ਼ਾਮ ਤਰਾਸ਼ੀਆਂ ਦਾ ਕਰਦਾ ਪਿਆ ਸੀਗਾ ਹਰਨੇਕ ਸਿੰਘ ਮਹਿਮਾ ਤੁਸੀਂ ਇਸ ਡਿਬੇਟ ਨੂੰ ਮੋੜਾ ਹੀ ਹੋਰ ਪਾਸੇ ਦੇਤਾ ਦੇਖੋ ਜੀ ਮੈਂ ਇਹਦਾ ਜਵਾਬ ਦੇਣਾ KP ਬੜਾ ਜ਼ਰੂਰੀ ਸਮਝਦਾ ਹਾਂ ਮੈਨੂੰ ਥੋੜ੍ਹਾ ਟਾਈਮ ਦੇ ਦਿਓ ਬੋਲੋ ਪਹਿਲੀ ਗੱਲ ਤਾਂ ਇਹ ਹੈ ਕਿ ਮੇਰੀ ਇਸ ਗੱਲ ਤੋਂ ਦੋਵਾਂ ਕਾਂਗਰਸ ਤੇ ਅਕਾਲੀ ਦਲ ਦੇ ਬੁਲਾਰਿਆਂ ਨੂੰ ਬਹੁਤ ਗੁੱਸਾ ਲੱਗਾ ਜਿਹੜਾ ਨਹੀਂ ਸੀ ਲੱਗਣਾ ਚਾਹੀਦਾ ਕਿਉਂਕਿ ਇਹ ਹਕੀਕਤ ਤੋਂ ਜਾਣੂ ਨੇ ਅਸਲ ਦੇ ਵਿੱਚ ਪਹਿਲੀ ਗੱਲ ਤਾਂ ਜਿਹੜੇ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸਾਥੀ ਕਹਿ ਰਹੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਜੀ ਹਰਾਂ ਨੇ ਬਹੁਤ ਧਰਨੇ ਦਿੱਤੇ ਮੈਂ ਕਹਿੰਦਾ ਜੀ ਧਰਨੇ ਦਿੱਤੇ ਨੇ ਪਰ ਉਹਨਾਂ ਦੇ ਨਾਲ ਮੈਨੂੰ ਦੱਸੋ ਪੰਜਾਬ ਦਾ ਕੀ ਸੌਰਿਆ ਪੰਜਾਬ ਦੇ ਅੱਜ ਹਾਲਾਤ ਕਿੱਥੇ ਆ ਆਰਥਿਕ ਪੱਖੋਂ ਰਾਜਨੀਤਿਕ ਪੱਖੋਂ ਸੱਭਿਆਚਾਰ ਪੱਖੋਂ ਕੌਮੀਅਤ ਦੇ ਪੱਖੋਂ ਅੱਜ ਪੰਜਾਬ ਕਿੱਥੇ ਆ ਜੇ ਪ੍ਰਕਾਸ਼ ਸਿੰਘ ਬਾਦਲ ਨੇ ਧਰਨੇ ਦਿੱਤੇ ਤਾਂ ਅੱਜ 3,500 ਕਰੋੜ ਦਾ ਮਾਲਕ ਉਹਦਾ ਪੁੱਤਰ ਉਹਦਾ ਪੋਤਰਾ ਬਣ ਕੇ ਬੈਠਾ ਏ ਪ੍ਰਕਾਸ਼ ਸਿੰਘ ਬਾਦਲ ਹਰਾਂ ਨੇ ਧਰਨੇ ਦਿੱਤੇ ਤਾਂ ਬਿਜ਼ਨਸ ਵਾਸਤੇ ਦਿੱਤੇ ਆਪਦਾ ਬਿਜ਼ਨਸ ਚਲਾਇਆ ਅਗਲੀ ਗੱਲ ਜੀ ਵੇਖੋ ਜਿਹੜੀ ਮੈਂ ਗੱਲ ਕਹੀਏ ਮੇਰੀ ਗੱਲ ਦੇ ਵਿੱਚ ਕੋਈ ਰੱਤੀ ਭਰ ਵੀ ਮੈਨੂੰ ਕੋਈ ਉਹਦੇ 'ਚ ਅਫਸੋਸ ਨਹੀਂ ਕਿ ਮੈਂ ਗੱਲ ਗਲਤ ਕਹੀ ਪੰਜਾਬ ਦਾ ਹਾਲਾਤ ਇਹਨਾਂ ਸਿਆਸਤਦਾਨਾਂ ਨੇ ਜੋ ਕੀਤਾ ਹੈ ਅੱਜ ਪੰਜਾਬ ਤੇ ਬਹੁਤ ਸਾਰਾ ਵੱਡਾ ਹਿੱਸਾ ਲੋਕ ਪੋਸਤ ਖਾਂਦੇ ਨੇ ਜਿਹੜੇ ਖਾਂਦੇ ਨੇ ਉਹ ਦਿੱਲੀ ਮੋਰਚੇ ਵਿੱਚ ਵੀ ਜਾ ਕੇ ਖਾਂਦੇ ਪਏ ਨੇ ਪਰ ਉਹ ਆਪਦੇ ਘਰੋਂ ਲਿਜਾ ਕੇ ਖਾਂਦੇ ਪਏ ਨੇ ਕੋਈ ਲੀਡਰ ਉਹਨਾਂ ਨੂੰ ਕੋਈ ਜਥੇਬੰਦੀ ਉਹਨਾਂ ਨੂੰ 1 ਰੁਪਈਏ ਵਾਸਤੇ ਵੀ ਨਸ਼ੇ ਵਾਸਤੇ ਮਦਦ ਨਹੀਂ ਕਰਦੀ ਪੰਜਾਬ ਦੇ ਨੌਜਵਾਨ ਤੇ ਬਜ਼ੁਰਗ ਕਈ ਜਿਹੜੇ ਨੇ ਜਿਹਨਾਂ ਨੂੰ ਸ਼ਰਾਬ ਦੀ ਆਦਤ ਹੈ ਆ ਉੱਥੋਂ ਅੱਜ ਵੀ ਆਪਦੀ ਉਹ ਮੁੱਲ ਲੈ ਕੇ ਪੀਂਦੇ ਨੇ ਪੰਜਾਬ ਤੋਂ ਲਿਜਾ ਕੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹਰਨੇਕ ਸਿੰਘ ਜੀ ਨਸ਼ੇ ਵਾਸਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ
ਵੀ ਧਨਕੜ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਤੁਸੀਂ ਉੱਤੇ ਮੋਹਰ ਲਾਉਣ ਲੱਗੇ ਹੋ ਕਿਤੇ ਇਹਨਾਂ ਨੂੰ ਕੋ ਵਿੱਚ ਨਹੀਂ ਬੋਲੋ ਮੈਂ ਚੁੱਪ ਕਰਕੇ ਸੁਣਿਆ ਹੁਣ ਚੁੱਪ ਕਰਕੇ ਸੁਣੋ ਬੋਲੋ ਬੋਲੋ ਹਰਨੇਸ਼ ਮੈਂ ਜਿਹੜੀ ਗੱਲ ਕਹੀ ਹੈ ਮੈਂ ਹੁਣ ਵੀ ਉਸ ਗੱਲ ਤੇ ਅੜਿਆ ਹੋਇਆ ਹਰਨੇਸ਼ ਸਿੰਘ ਜਿਹੜੀ ਪ੍ਰੈਕਟਿਸ ਹੋਵੇਗੀ ਤੁਹਾਡੀ ਜਥੇਬੰਦੀ ਦੀ ਤੁਹਾਡੀ ਪਾਰਟੀ ਦੀ ਜਦੋਂ ਉਹੀ ਬੰਦੇ ਅਕਾਲੀ ਦਲ ਨਾਲ ਜਾਣਗੇ ਤਾਂ ਅਕਾਲੀ ਦਲ ਦੀ ਕਾਂਗਰਸ ਦੀ ਪ੍ਰੈਕਟਿਸ ਉਹਨਾਂ ਨੂੰ ਪਤਾ ਹੈ ਕਿ ਇਹ ਕਾਨੂੰਨ ਰੱਦ ਕਰਵਾਉਣ ਵਾਸਤੇ ਨਹੀਂ ਚੱਲੇ ਇਹ ਆਪਦੇ ਨਿੱਜੀ ਮਫਾਦ ਵਾਸਤੇ ਚੱਲੇ ਨੇ ਤਾਂ ਉਹ ਲੋਕ ਮੰਗ ਕਰਦੇ ਨੇ ਕਿ ਸਾਡੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ ਨਸ਼ੇ ਦੀਆਂ ਮੈਂ ਤਾਂ ਚੈਲੰਜ ਕਰਨਾ ਹਰਨੇਕ ਸਿੰਘ ਜਿਹੜੇ ਮੇਰੇ ਕਾਂਗਰਸ ਦੇ ਬੁਲਾਰੇ ਬੈਠੇ ਨੇ ਆਓ ਮੈਂ ਤੁਹਾਡਾ ਚੈਲੰਜ ਐਕਸੈਪਟ ਕਰਨਾ ਟਿਕਰੀ ਬਾਰਡਰ ਤੇ ਮੈਨੂੰ ਸਮਾਂ ਦੱਸੋ ਤੇ ਲਿਆਓ ਕਿੰਨੇ ਬੰਦੇ ਤੁਸੀਂ ਲਿਆਉਂਦੇ ਜੇ ਨਾਲ ਉਹਨੇ ਮੈਂ ਲਿਆਉਣਾ 2, 4, 6, 8, 12 ਜਿੰਨਾ ਚਿਰ ਨਹੀਂ ਆਉਂਦਾ ਅਸੀਂ ਵਾਪਸ ਨਹੀਂ ਆਉਣਾ ਆਓ ਮੈਂ ਤੁਹਾਡਾ ਚੈਲੰਜ ਐਕਸੈਪਟ ਕਰਨਾ ਮੇਰਾ ਨੰਬਰ ਲਿਖੋ ਮੈਨੂੰ ਫੋਨ ਕਰੋ ਮੈਂ ਐਕਸੈਪਟ ਕਰਨਾ ਤੁਹਾਡਾ ਚੈਲੰਜ ਠੀਕ ਹਾਂ ਰਾਣਾ ਚੱਲ ਹਾਂਜੀ ਮੈਂ ਗੱਲ ਕਹਿ ਰਿਹਾ ਸੀ ਇਹਨਾਂ ਨੇ ਹੁਣ ਗੱਲ ਨੂੰ ਬੜਾ ਪੋਲੀਟੀਕਲੀ ਮੋਲਡ ਕਰ ਦਿੱਤਾ ਕਿਉਂਕਿ ਧਰਨੇ ਦੇ ਵਿੱਚ ਪੋਲੀਟੀਕਲ ਪੋਲਿਟਿਕਸ ਵੀ ਬਹੁਤ ਸਿੱਖੀ ਹੈ ਕਿਸਾਨ ਯੂਨੀਅਨ ਵਾਲਿਆਂ ਨੇ ਕਹਿਣ ਦਾ ਭਾਵ ਇਹ ਹੈ ਜੀ ਅਸੀਂ ਪੋਲੀਟਿਕਸ ਹੀ ਕਰਦੇ ਆ ਹੁਣ ਗੱਲ ਸੁਣ ਲਓ ਮਾਦਾ ਰੱਖਿਆ ਕਰੋ ਗੱਲ ਸੁਣਨ ਦਾ ਮੈਂ ਜਿਹੜੀ ਸੱਚੀ ਗੱਲ ਹੈ ਨਾ ਸੱਚੀ ਗੱਲ ਮੈਂ ਕਹੂੰਗਾ ਤੁਸੀਂ ਇਹ ਗੱਲ ਆਖੀ ਵੀ ਆ ਫਲਾਨਾ ਆ ਕੇ ਤੁਸੀਂ ਜੀ ਬਾਰਡਰ ਘੇਰੋ ਉਸ ਆਰਡਰ ਦੇ ਬਾਰਡਰ ਦੇ ਉੱਪਰ ਜਾ ਕੇ ਜਿਹੜੇ ਕਾਂਗਰਸ ਦੇ ਬੰਦੇ ਹੋਣਗੇ ਜਾਂ ਅਕਾਲੀ ਦਲ ਦੇ ਬੰਦੇ ਹੋਣਗੇ ਉਹ ਨਹੀਂ ਟਿਕ ਸਕਦੇ ਕਿਉਂਕਿ ਉਹਨਾਂ ਨੂੰ ਸ਼ਾਮ ਨੂੰ ਦਾਰੂ ਤੇ ਪੋਸਟ ਚਾਹੀਦਾ ਹੈ ਇਹੀ ਗੱਲ ਕਹੀ ਹੈ ਤੁਸੀਂ ਇਹੀ ਗੱਲ ਕਹੀ ਹੈ ਨਾ ਤੇ ਤੁਸੀਂ ਨਾਲ ਇਹ ਵੀ ਗੱਲ ਆਖਿਆ ਵੀ ਮੈਨੂੰ ਪਤਾ ਮੈਂ ਚੋਰੀ ਆ ਤੇ ਮੇਰੇ ਤੁਹਾਡੇ ਕਦੇ ਵਾਲੇ ਜਨਾਬ ਹਰੇਕ ਨੂੰ ਇੱਕ ਤੱਕੜੀ ਦੇ ਵਿੱਚ ਨਹੀਂ ਟੋਲੀ ਦਾ ਹੁੰਦਾ ਤੁਸੀਂ ਇਹ ਗੱਲ ਅਕਾਲੀ ਕਾਂਗਰਸੀ ਕਹਿਤੀ ਲਾਗੂ ਤਾਂ ਸਾਡੇ ਤੇ ਵੀ ਹੁੰਦੀ ਆ ਚਲੋ ਰਾਣਾ ਚੱਲ ਥੋੜਾ ਜਿਹਾ ਅੱਗੇ ਵਧੀਆ ਰਾਣਾ ਚੱਲ ਉਹਨਾਂ ਨੇ ਆਪਦੀ ਗੱਲ ਕਹਿਤੀ ਤੁਸੀਂ ਆਪਦੀ ਗੱਲ ਕਹਿਤੀ ਹੁਣ ਥੋੜਾ ਜਿਹਾ ਅੱਗੇ ਹੀ ਵੱਧ ਲਓ ਰਾਣਾ ਚੱਲ ਆਪਾਂ ਉੱਥੇ ਖੜੇ ਰਵਾਂਗੇ ਰਾਣਾ ਚੱਲ ਸਵਾਲ ਇਹ ਹੈ ਸਿਆਸੀ ਧਿਰਾਂ ਕਿਉਂ ਨਹੀਂ ਜਾਂਦੀਆਂ ਦਿੱਲੀ ਘੇਰਨ ਕੀ ਤਕਲੀਫ ਕੀ ਆ ਕਿਉਂ ਨਹੀਂ ਜਾਂਦੇ ਤੁਸੀਂ ਲੋਕ ਸਵਾਲ ਇਹ ਹੈ ਮੂਲ ਸਵਾਲ ਤਾਂ ਇਹ ਹੈ ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਸਾਰੇ ਲੋਕ ਕੇਪੀ ਸਿੰਘ ਜੀ ਤੁਹਾਡੀ ਡਿਬੇਟ ਦੇ ਉੱਪਰ ਹੀ ਸਰਦਾਰ ਹਰਨੇਕ ਸਿੰਘ ਨਾਲ ਆਪਾਂ ਬੈਠੇ ਸੀ ਜਿੱਥੇ ਇਹਨਾਂ ਨੇ ਇਹ ਗੱਲ ਆਖੀ ਸੀ ਕਿ ਮੈਂ ਭਾਈ ਪ੍ਰੈਸ ਕਾਨਫਰੰਸ ਕਰਾ ਦੂ ਸਵੇਰੇ ਸੰਯੁਕਤ ਮੋਰਚੇ ਦੀ ਜਿੱਥੇ ਉਹ ਇਹ ਗੱਲ ਕਹਿਣਗੇ ਵੀ ਕਿਸਾਨਾਂ ਦੇ ਨਾਲ ਖੜਨ ਲੀਡਰ ਸਰ 32 ਕਿਸਾਨ ਜਥੇਬੰਦੀਆਂ ਦੀ ਬੈਠਕ ਦੇ ਵਿੱਚ ਇਹ ਸਭ ਕੁਝ ਹੋ ਚੁੱਕਿਆ ਰਾਣਾ ਚੱਲ ਆਪਾਂ ਫਿਰ ਉਹੀ ਮੁੱਦੇ ਤੇ ਘੁਮਾ ਘੁਮਾ ਕੇ ਆਈ ਜਾਂਦੇ ਹਾਂ ਉੱਥੇ ਉਹਨਾਂ ਨੇ ਕਿਹਾ ਤੁਸੀਂ ਜਾਓ ਆਪਦੇ ਵਿਧਾਇਕ ਲੈ ਕੇ ਐਮ ਪੀ ਲੈ ਕੇ ਜਾਓ ਉੱਥੇ ਉਹਦਾ ਜਵਾਬ ਹੀ ਦਿੰਦੇ ਪਏ ਤੁਸੀਂ ਰਾਣਾ ਚੱਲ ਇੱਕ ਤਾਂ ਤੁਸੀਂ ਗੱਲ ਨਹੀਂ ਪੂਰੀ ਹੋਣ ਦਿੰਦੇ ਮੇਰੇ ਕਹਿਣ ਦਾ ਭਾਵ ਹੈਗਾ ਵੀ ਜਿਹੜਾ ਇਹਨਾਂ ਨੇ ਸਾਨੂੰ ਪ੍ਰੋਗਰਾਮ ਦੇ ਦਿੱਤਾ ਕਿ ਜੀ ਜਾ ਕੇ ਉੱਥੇ ਪ੍ਰਧਾਨ ਮੰਤਰੀ ਦਾ ਘਰ ਘੇਰੋ ਜਾਂ ਹੋਰ ਘੇਰੋ ਅਸੀਂ ਇਹਨਾਂ ਗੱਲਾਂ ਨੂੰ ਐਕਸੈਪਟ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹਨਾਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਸੀ ਇਹਨਾਂ ਦੇ ਅਕੋਰਡਿੰਗ ਕਰਾਂਗੇ ਸਾਰਾ ਕੁਝ ਚਲੋ ਠੀਕ ਮੈਂ ਇੱਕ ਆਖਰੀ ਸਵਾਲ ਰਾਣਾ ਚੱਲ ਤੁਹਾਡੇ ਤੋਂ ਲੈਣਾ ਨਵਜੋਤ ਸਿੱਧੂ 2013 ਦੀ ਗੱਲ ਕਰਦੇ ਆ ਜਦੋਂ ਉਹਨਾਂ ਦੀ ਧਰਮ ਪਤਨੀ ਵੀ ਇਸੇ ਸਰਕਾਰ ਵਿੱਚ ਸ਼ਾਮਿਲ ਸੀ ਮੇਰਾ ਸਵਾਲ ਹੈ ਰਾਣਾ ਚੱਲ ਤੁਸੀਂ ਜੇ ਉਹ ਸਹੀ ਨਹੀਂ ਹੈਗਾ ਸੀ ਉਹ ਐਕਟ ਜਿਹਦੀ ਗੱਲ ਕਰਦੇ ਪਏ ਕੰਟਰੈਕਟ ਫਾਰਮਿੰਗ ਦੀ ਤੁਸੀਂ ਕੀ ਕੀਤਾ ਕਾਂਗਰਸ ਸਰਕਾਰ ਨੇ ਕੀ ਕੀਤਾ ਮੈਂ ਤਾਂ ਜੀ ਬਿਲਕੁਲ ਸਮਝਦਾ ਕੇ ਪੀ ਸਾਹਿਬ ਇਸ ਜਿਹੜੇ ਕਾਲੇ ਕਾਨੂੰਨ ਆਏ ਆ ਜੇ ਹਰੇਕ ਨੇ ਡਿਊਟੀ ਪਾਰਟੀ ਨੇ ਆਪਦੀ ਤਨਦੇਹੀ ਨਾਲ ਦਿੱਤੀ ਹੁੰਦੀ ਤਾਂ ਅੱਜ ਸਾਨੂੰ ਨਹੀਂ ਰਾਣਾ ਚੱਲ 2013 ਦੇ ਕੰਟਰੈਕਟ ਫਾਰਮਿੰਗ ਤੇ ਤੁਸੀਂ ਕੀ ਕੀਤਾ ਤੁਹਾਡੀ ਪਾਰਟੀ ਦੇ ਪ੍ਰਧਾਨ ਇਹ ਸਵਾਲ ਚੁੱਕਦੇ ਪਏ ਆ ਉਹ ਸਵਾਲ ਬਾਦਲਾਂ ਤੇ ਚੁੱਕਦੇ ਪਏ ਆ ਕਿ ਕੈਪਟਨ ਅਮਰਿੰਦਰ ਸਿੰਘ ਤੇ ਚੁੱਕਦੇ ਪਏ ਆ ਮੈਂ ਰਾਣਾ ਚੱਲ ਨਾਲ ਸਾਡਾ ਕਨੈਕਸ਼ਨ ਨਹੀਂ ਹੈਗਾ ਮੈਨੂੰ ਲੱਗਦਾ ਹਾਂ ਕੁਲਦੀਪ ਧਾਲੀਵਾਲ ਲਾਸਟ ਸਟੇਟਮੈਂਟ ਤੁਹਾਡੀ ਕੁਲਦੀਪ ਧਾਲੀਵਾਲ ਇਹ ਸਾਰਾ ਦੇਖ ਰਿਹਾ ਸੀ ਬੜੇ ਪਿਆਰ ਇਤਮਾਨ ਨਾਲ ਪਹਿਲਾਂ ਤਾਂ ਬਹੁਤ ਧੰਨਵਾਦ ਨਵਜੋਤ ਸਿੰਘ ਸਿੱਧੂ ਦਾ ਜਿਹਨੇ ਸਾਡਾ ਜਿਹੜਾ ਜਿੰਨੀ ਅਸੀਂ ਇਹ ਦੇਖੋ ਸਭ ਤੁਹਾਡੇ ਦਰਸ਼ਕਾਂ ਦੇ ਸਾਹਮਣੇ ਆ ਗਿਆ ਕਿ ਪੋਲੀਟੀਕਲ ਪਾਰਟੀਆਂ ਨੇ ਆਪਦੇ ਆਪਦੇ ਬੰਦੇ ਬਿਠਾ ਕੇ ਉੱਥੇ ਪਹਿਲਾਂ ਇਹਨਾਂ ਨੇ ਆਪ ਉਹੀ ਕੰਮ ਕੀਤੇ ਮਨਮੋਹਨ ਸਿੰਘ ਨੇ ਕਾਨੂੰਨ ਦਾ ਜਿਹੜੀ ਇਹ ਨੀਂਹ ਰੱਖੀ ਹੈ ਉਦੋਂ ਬਾਅਦ ਅਕਾਲੀ ਗਵਰਨਮੈਂਟ ਉਸ ਪਾਸੇ ਨੂੰ ਚੱਲੀ ਹੈ ਤੇ ਅਸੀਂ ਉਹਨੂੰ ਸੋਧ ਕੇ ਇੱਕ ਵਧੀਆ ਕਾਨੂੰਨ ਬਣਾ ਕੇ ਦਿੱਤਾ ਔਰ ਉਦੋਂ ਬਾਅਦ ਸਾਰੇ ਬੰਦੇ ਖੜੇ ਹੋ ਗਏ ਖਿਲਾਫ਼ ਇਹ ਸਾਬਤ ਹੋ ਗਈ ਗੱਲ ਅੱਜ ਔਰ ਡਿਬੇਟ 'ਚ ਵੀ ਸਾਬਤ ਹੋ ਗਈ ਲੋਕਾਂ ਦੇ ਸਾਹਮਣੇ ਆ ਗਈ ਨੰਗੀ ਚਿੱਟੀ ਹੈ ਅਸੀਂ ਕਾਨੂੰਨ ਦੇ ਪੱਖ 'ਚ ਹਾਂ ਸਾਡਾ ਆਪਦਾ ਪੱਖ ਹੈ ਕਿਸਾਨ ਸੰਯੁਕਤ ਕਿਸਾਨ ਮੋਰਚਾ ਕਾਨੂੰਨ ਦੇ ਉਲਟ ਹੈ ਉਹਨਾਂ ਦਾ ਆਪਦਾ ਪੱਖ ਹੈ ਸੋ ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਤਾਂ ਕਿਤੇ ਖੜਦੀਆਂ ਹੀ ਨਹੀਂ
ਚਲੋ ਕੁਲਦੀਪ ਧਾਲੀਵਾਲ ਤੁਸੀਂ ਤੁਸੀਂ ਕੁਲਦੀਪ ਧਾਲੀਵਾਲ ਇਹ ਨੰਗੇ ਹੋ ਗਏ ਲੋਕਾਂ ਦੇ ਕੁਲਦੀਪ ਧਾਲੀਵਾਲ ਆਪਾਂ ਡਿਬੇਟ ਇੱਥੇ ਕਲੋਜ਼ ਕਰ ਸਕਦੇ ਹਾਂ ਕਿ ਸਾਰੀਆਂ ਸਿਆਸੀ ਧਿਰਾਂ ਇੱਕ ਪਾਸੇ ਤੇ ਕਿਸਾਨ ਇੱਕ ਪਾਸੇ ਨਹੀਂ ਅੰਦੋਲਨਕਾਰੀ ਕਿਸਾਨ ਇੱਕ ਪਾਸੇ ਠੀਕ ਹੈ ਇਹਨਾਂ ਦਾ ਅੰਦੋਲਨ ਅਸੀਂ ਹੱਥ ਜੋੜ ਕੇ ਸਿਰ ਝੁਕਾ ਕੇ ਸਵਾਗਤ ਇਹਨਾਂ ਦਾ ਕਰਦੇ ਹਾਂ ਆਦਰ ਕਰਦੇ ਹਾਂ ਇਹਨਾਂ ਦੀਆਂ ਮੰਗਾਂ ਇਹਨਾਂ ਨਾਲ ਗੱਲਬਾਤ ਹੱਲ ਕਰਾਂਗੇ ਇਹ ਅੰਦੋਲਨਕਾਰੀ ਕਿਸਾਨ ਇੱਕ ਪਾਸੇ ਤੁਹਾਡੇ ਵਾਲੇ ਪਾਸੇ ਕਿਹੜੇ ਕਿਸਾਨ ਆ ਸਰ ਸਾਡੇ ਸਾਰਾ 90% ਹਿੰਦੁਸਤਾਨ ਸਾਡੇ ਵੱਲ ਹੀ ਆ ਜਿਹੜਾ ਜਿਨ੍ਹਾਂ ਨੂੰ ਕਾਨੂੰਨ ਚਾਹੀਦਾ ਸੀ ਪੰਜਾਬ ਨੂੰ ਤਾਂ ਇਹ ਕਾਨੂੰਨ ਚਾਹੀਦਾ ਹੀ ਨਹੀਂ ਸੀ ਚਲੋ ਪੰਜਾਬ ਦਾ 90% ਜਿਹੜਾ ਹੈਗਾ ਉਹ ਵਾਲੀ ਕੁਛ ਕਣ ਕੇ ਘਾਉਂਦਾ ਜਿਹੜਾ ਸਰਕਾਰ ਨੂੰ ਸਿੱਟਦਾ ਉਹ ਉਹਦੇ ਤੇ ਕਾਨੂੰਨ ਲਾਗੂ ਹੀ ਨਹੀਂ ਹੁੰਦਾ ਇਹ ਚਲੋ ਹਰਜੀਤ ਭੱਲਾ ਹਰਜੀਤ ਠੀਕ ਹੈ ਅੰਦੋਲਨ ਕਿਉਂ ਕਰੇ ਹਰਜੀਤ ਭੱਲਾ ਲਾਸਟ ਸਟੇਟਮੈਂਟ ਤੁਹਾਡੀ ਮੈਨੂੰ ਚਾਹੀਦੀ ਹੈ ਬੀਜੇਪੀ ਦੇ ਸਪੋਕਸਪਰਸਨ ਇਹ ਗੱਲ ਕਹਿ ਰਹੇ ਆ ਕਿ ਸਾਰੀਆਂ ਸਿਆਸੀ ਧਿਰਾਂ ਹੁਣ ਸਾਡੇ ਏਜੰਡੇ ਤੇ ਖੜੀਆਂ ਅੰਦੋਲਨਕਾਰੀ ਕਿਸਾਨ ਇੱਕ ਪਾਸੇ ਆ ਸਾਰੀ ਸਿਆਸੀ ਧਿਰਾਂ ਇੱਕ ਪਾਸੇ ਆ ਨਹੀਂ ਗੱਲ ਇਸ ਤਰ੍ਹਾਂ ਹੈਗੀ ਹੈ ਕਿ ਧਾਰੀਵਾਲ ਸਾਹਿਬ ਹੁਣਾਂ ਕੋਲ ਹੋਰ ਕੁਛ ਕਹਿਣ ਹੈ ਨਹੀਂ ਕਿਉਂਕਿ ਇਹਨਾਂ ਦੇ ਪੱਲੇ ਕੱਖ ਨਹੀਂ ਸਾਰੇ ਲੋਕ ਇਹਨਾਂ ਦੇ ਖਿਲਾਫ ਨੇ ਅੱਜ ਇਹ ਕਿਤੇ ਬਾਹਰ ਨਿਕਲ ਨਹੀਂ ਸਕਦੇ ਔਰ ਜੇ ਗੱਲ ਕਰਦੇ ਆ ਤਾਂ ਇਹਨਾਂ ਦੇ ਇੱਕ ਨਵੇਂ ਨਵੇਂ ਜਿਹੜੇ ਬੀਜੇਪੀ ਚ ਆਏ ਆ ਉਹ ਕਹਿੰਦੇ ਵੀ ਡਾਂਗਾ ਮਾਰ ਕੇ ਅਸੀਂ ਸਿੱਧੇ ਕਰ ਦੇਣੇ ਸੀਗੇ ਇਹੋ ਜਿਹੀ ਪਾਰਟੀ ਜਿਹੜੀ ਡਾਂਗਾ ਦੇ ਨਾਲ ਲੋਕਾਂ ਨੂੰ ਲਾਉਣਾ ਚਾਹੁੰਦੀ ਅੱਗੇ ਉਹਨੂੰ ਉਮੀਦ ਕੀ ਕਰ ਸਕਦੇ ਤੁਸੀਂ ਬਾਹਰ ਤੋਂ ਤੁਹਾਨੂੰ ਵੀ ਨਿਕਲ ਦਿੱਤਾ ਜਾ ਰਿਹਾ ਨਹੀਂ ਨਹੀਂ ਬਾਹਰ ਅਸੀਂ ਤਾਂ ਨਿਕਲ ਰਹੇ ਕੌਣ ਕਿਹਦਾ ਨਹੀਂ ਨਿਕਲ ਰਹੇ ਸੀ ਇਸ ਕਰਕੇ ਡਾਂਗਾ ਮਾਰਨ ਵਾਲਿਆਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ ਜੀ ਅਸੀਂ ਨਹੀਂ ਕਰ ਸਕਦੇ ਉਮੀਦ ਕੋਈ ਨਾ ਠੀਕ ਹਰਨੇਕ ਸਿੰਘ ਮਹਿਮਾ ਲਾਸਟ ਤੁਹਾਡੀ ਸਟੇਟਮੈਂਟ ਮੈਨੂੰ ਚਾਹੀਦੀ ਹੈ ਇਹ ਪੰਜਾਬ ਤੋਂ ਦਿੱਲੀ ਤੱਕ ਜਿਹੜੀ ਸਾਰੀ ਸਿਆਸਤ ਹੋ ਰਹੀ ਹੈ ਇਹ ਕਿਹੜੀ ਨੀਂਹ ਰੱਖੀ ਜਾ ਰਹੀ ਹੈ ਕਿਸਾਨਾਂ ਦੇ ਸਾਰੇ ਹਰਨੇਕ ਸਿੰਘ ਮਹਿਮਾ ਪਹਿਲੀ ਤਾਂ ਜਿਹੜਾ ਇਹ ਧਾਲੀਵਾਲ ਸਾਹਿਬ ਕਹਿ ਰਹੇ ਨੇ ਕਿ 90% ਕਿਸਾਨ ਜਿਹੜੇ ਨੇ ਉਹ ਸਾਡੇ ਨਾਲ ਨੇ ਸਹਿਮਤ ਨੇ ਤੇ ਸਿਰਫ ਪੰਜਾਬ ਜਿਹੜਾ ਇਹ ਪੰਜਾਬ ਵਾਸਤੇ ਪੰਜਾਬ ਨੂੰ ਕਾਨੂੰਨ ਚਾਹੀਦਾ ਹੀ ਨਹੀਂ ਸੀ ਚਲੋ ਮੈਂ ਕਹਿੰਦਾ ਸ਼ੁਕਰ ਹੈ ਤੁਸੀਂ ਇਹ ਗੱਲ ਮੰਨ ਲਈਏ ਕਿ ਪੰਜਾਬ ਨੂੰ ਇਹ ਕਾਨੂੰਨ ਚਾਹੀਦਾ ਹੀ ਨਹੀਂ ਸੀ ਇਹ ਤਾਂ ਗੱਲ ਮੰਨ ਲਈ ਘੱਟ ਤੋਂ ਘੱਟ ਪੰਜਾਬ ਚ ਤਾਂ ਤੁਸੀਂ ਆਸ ਨਹੀਂ ਨਾ ਕਰਦੇ ਕਿ ਪੰਜਾਬ ਦੇ ਕਿਸਾਨ ਤੁਹਾਡੇ ਨਾਲ ਨੇ ਦੂਜੀ ਗੱਲ ਇਹ ਵੇਖੋ ਜੀ ਅੱਜ ਦੇ ਸਮੇਂ ਮੈਂ ਕਹਿੰਦਾ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਕਿਹੜੀ ਚੀਜ਼ ਦੀ ਕੁਲਦੀਪ ਧਾਲੀਵਾਲ ਇੱਕ ਮਿੰਟ ਰੁਕ ਜਾਓ ਕੁਲਦੀਪ ਧਾਲੀਵਾਲ ਰੁਕ ਜਾਓ ਏਦਾਂ ਨਾ ਕਰੋ ਪਲੀਜ਼ ਸਰ ਏਦਾਂ ਨਾ ਕਰੋ ਤੁਹਾਡੀ ਸਟੇਟਮੈਂਟ ਆ ਚੁੱਕੀ ਹੈ ਸਰ ਆ ਚੁੱਕੀ ਹੈ ਤੁਹਾਡੀ ਸਟੇਟਮੈਂਟ ਆ ਚੁੱਕੀ ਹੈ ਹਾਂ ਹਰਨੇਕ ਸਿੰਘ ਮਹਿਮਾ ਫਟਾਫਟ ਗੱਲ ਪੂਰੀ ਕਰੋ ਆਪਣੀ ਜਿਹੜਾ ਮਤਲਬ ਇਸ ਸਮੇਂ ਤੇ ਹੁਣ ਪੋਲੀਟੀਕਲ ਪਾਰਟੀਆਂ ਜਿਹੜਾ ਮੈਂ ਕਹਿੰਦਾ ਵੀ ਨੀਂਹ ਰੱਖਣ ਜਾ ਰਹੀਆਂ ਨੇ ਮੈਨੂੰ ਲੱਗਦਾ ਹੈ ਜਿਹੜਾ ਇਹ ਧਾਲੀਵਾਲ ਸਾਹਿਬ ਦੇ ਕਹਿਣ ਦੇ ਤੇ ਇੱਕ ਬੜੇ ਵੱਡੇ ਵਖਰੇਵਾ ਜਿਹੜਾ ਆਉਣ ਵਾਲੇ ਸਮੇਂ ਸਾਡੇ ਸਾਹਮਣੇ ਹੋਵੇਗਾ ਵਖਰੇਵਾ ਕਿਸਾਨਾਂ ਦਾ ਤੇ ਸੰਘਰਸ਼ਸ਼ੀਲ ਕਿਸਾਨਾਂ ਦਾ ਤੇ ਅਸੀਂ ਆਸ ਕਰਨੇ ਆ ਕਿ 100% ਕਿਸਾਨ ਨੇ ਜਿਹੜੇ ਉਹ ਸੰਘਰਸ਼ਸ਼ੀਲ ਕਿਸਾਨਾਂ ਦੀ ਜਮਾਤ ਵਿੱਚ ਦਾਖਲ ਹੋਣਗੇ ਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਕੱਲੀਆਂ ਰਹਿ ਜਾਣ ਹਰਨੇਕ ਸਿੰਘ ਮਹਿਮਾ ਲਾਸਟ ਸਟੇਟਮੈਂਟ ਤੁਹਾਡੀ ਚਾਹੀਦੀ ਹੈ ਨਸ਼ੇ ਵਾਲਾ ਜਿਹੜਾ ਸਵਾਲ ਤੁਸੀਂ ਖੜਾ ਕੀਤਾ ਸੀਗਾ ਉਹਨਾਂ ਤੋਂ ਵਾਪਸੀ ਕਰਦੇ ਹੋ ਤੁਸੀਂ ਉਹਦੇ ਲਈ ਮਾਫੀ ਮੰਗਦੇ ਹੋ ਉਸ ਸਵਾਲ ਦੇ ਲਈ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਮੈਂ ਹੁਣ ਵੀ ਇਹ ਗੱਲ ਮੇਰੇ ਵੇਖੋ ਤਿੰਨ ਪਰਚੇ ਮੈਂ ਆਪਦੇ ਤੇ ਮੇਰੇ ਤੇ ਕੇਸ ਦਰਜ ਹੋਏ ਨੇ ਇਹਨਾਂ ਦੇ ਪੋਲੀਟੀਕਲ ਪਾਰਟੀਆਂ ਨੂੰ ਨਸ਼ੇ ਦਾ ਸਵਾਲ ਕਰਨ ਤੇ ਕਿਹੜੀ ਜ਼ੁਬਾਨ ਨਾਲ ਇਹ ਨਸ਼ੇ ਵਾਲੇ ਸਵਾਲ ਤੋਂ ਮੁੜ ਸਕਦੇ ਨੇ ਹਰਨੇਕ ਸਿੰਘ ਜੀ ਤੁਸੀਂ ਆਪ ਵੀ ਮੰਨ ਲਿਆ ਤੁਸੀਂ ਆਪ ਵੀ ਮੰਨ ਲਿਆ ਕਿ ਉੱਥੇ ਨਸ਼ੇ ਵੀ ਚੱਲ ਰਹੇ ਆ ਦੋਸਤ ਵੀ ਚੱਲ ਰਹੇ ਆ ਚਲੋ ਬਹੁਤ ਧੰਨਵਾਦ ਆਪ ਵੀ ਚੱਲ ਰਹੀ ਹੈ ਬਹੁਤ ਧੰਨਵਾਦ ਹਰਜੀਤ ਸਿੰਘ ਸਾਰੇ ਪੰਜਾਬ ਨੂੰ ਤੁਸੀਂ ਨਸ਼ੇੜੀ ਦੱਸਤਾ ਤੁਹਾਡੀ ਧਾਲੀਵਾਲ ਤੁਹਾਡਾ ਬਹੁਤ ਧੰਨਵਾਦ ਰਾਣਾ ਚਾਹਲ ਤੁਹਾਡਾ ਬਹੁਤ ਧੰਨਵਾਦ ਰਾਣਾ ਚਾਹਲ ਤੁਹਾਡਾ ਬਹੁਤ ਧੰਨਵਾਦ ਤੁਸੀਂ ਅਖੀਰ ਖੁਸ਼ ਹੋ ਲੋ ਜੀ ਹਰਨੇਕ ਸਿੰਘ ਮਹਿਮਾ ਤੁਹਾਡਾ ਬਹੁਤ ਧੰਨਵਾਦ ਅਸੀਂ ਸਵਾਲ ਇਹ ਕੀਤਾ ਖੇਤੀ ਸੰਕਟ ਲਈ ਜ਼ਿੰਮੇਵਾਰ ਕੌਣ ਹੈਗਾ ਕੌਣ ਕਿਹੜੀ ਨੀਂਹ ਰੱਖਣ ਵਿੱਚ ਰੁੱਝਿਆ ਹੋਇਆ ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਸਾਹਮਣੇ ਪਏ ਆ ਸਾਰੀਆਂ ਪਾਰਟੀਆਂ ਦੇ ਬਿਆਨ ਤੁਹਾਡੇ ਸਾਹਮਣੇ ਪਏ ਆ ਫੈਸਲਾ ਤੁਸੀਂ ਕਰਨਾ ਕਿ ਲਕੀਰ ਕਿੱਥੇ ਖਿੱਚੀ ਜਾ ਰਹੀ ਹੈ ਕਿਹੜੇ ਮੁੱਦੇ ਤੇ ਤੁਹਾਨੂੰ ਦੱਸਿਆ ਜਾ ਰਿਹਾ ਕਿਹੜੇ ਮੁੱਦੇ ਤੁਹਾਨੂੰ ਭੜਕਾਇਆ ਜਾ ਰਿਹਾ ਤੇ ਜਿਹੜੀਆਂ ਸਿਆਸੀ ਧਿਰਾਂ ਦੀ ਅਸਲ ਜ਼ਿੰਮੇਵਾਰੀ ਹੈਗੀ ਆ ਉਹ ਕਿਹੜੀ ਉਹ ਨਿਭਾ ਰਹੇ ਆ ਸਰਕਾਰ ਜਿਹੜੀ ਸੱਤਾ 'ਚ ਬੈਠੀ ਆ ਉਹ ਕਿਹੜੀ ਜ਼ਿੰਮੇਵਾਰੀ ਨਿਭਾ ਰਹੀ ਹੈ ਅਤੇ ਕਿਸਾਨ ਆ ਜਿਹੜੇ ਅੰਦੋਲਨ ਕਰਕੇ ਇਹਨਾਂ ਨੂੰ ਕਿਹੜੇ ਰਾਹ 'ਤੇ ਲੈ ਕੇ ਜਾਣਗੇ ਸਾਰੇ ਸਵਾਲ ਅਸੀਂ ਪੁੱਛੇ ਆ ਸਾਰੇ ਜਵਾਬ ਤੁਹਾਡੇ ਸਾਹਮਣੇ ਪਏ ਆ ਫੈਸਲਾ ਤੁਸੀਂ ਆਪੇ ਕਰ ਲਿਓ ਖੇਤੀ ਸੰਕਟ ਲਈ ਜ਼ਿੰਮੇਵਾਰ ਹੈ ਕੌਣ ਬਹੁਤ